ਵਾਹਿਗੁਰੂ ਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਪ ਸਰਬੱਤ ਸੰਤਾਂ ਜੁਗੋ ਜੁਗ ਅਟਲ ਗਰੀਬ ਨਿਵਾਜ ਸਤਿਗੁਰੂ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਰਮ ਪਵਿੱਤਰ ਹਜ਼ੂਰੀ ਅੰਦਰ ਜੁੜ ਕਰਕੇ ਗੁਰੂ ਘਰ ਦੇ ਮਹਾਨ ਸ਼ਰਧਾਲੂ ਪ੍ਰੇਮੀ ਗੁਰਸਿੱਖ ਸਤਿਕਾਰਯੋਗ ਮਾਤਾ ਮਹਿੰਦਰ ਕੌਰ ਜੀ ਦੇ ਦੁਸਹਿਰੇ ਦੇ ਭੋਗ 'ਤੇ ਹਾਜ਼ਰੀਆਂ ਭਰ ਰਹੇ ਹੋ। ਇਹ ਪਾਵਨ ਪਵਿੱਤਰ ਸ਼ਹੀਦਾਂ ਦਾ ਅਸਥਾਨ ਹੈ ਜਿੱਥੇ ਮਾਤਾ ਜੀ ਦੀ ਆਪਾਂ ਯਾਦ ਨੂੰ ਤਾਜ਼ਾ ਕਰ ਰਹੇ ਹਾਂ। ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਤੋਂ ਉਪਰੰਤ ਆਪ ਸੰਗਤਾਂ ਸਤਿਗੁਰੂ ਜੀ ਦੀ ਪਾਵਨ ਹਜ਼ੂਰੀ ਵਿਖੇ ਬਹੁਤ ਹੀ ਵੈਰਾਗਮਈ ਗੁਰਬਾਣੀ ਦਾ ਰਸ ਪਿੰਨਾ ਕੀਰਤਨ ਰਾਗੀ ਜਥੇ ਸਾਹਿਬ ਦੀ ਰਸਨਾ ਤੋਂ ਸਰਵਣ ਕਰ ਰਹੇ ਹੋ। ਸਤ ਸੰਗਤ ਜੀ, ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਫਰਮਾਨ ਹੈ ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਰਜੇਸ਼ ਸਿੰਘ ਜੀ, ਹਜ਼ੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ, ਜਿਨ੍ਹਾਂ ਨੇ ਆਪ ਜੀ ਨੂੰ ਵਿਰਾਗਮਈ ਕੀਰਤਨ ਸਰਵਣ ਕਰਵਾਇਆ। ਸੋ ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ। ਹੁਣ ਸਾਡੇ ਕੋਲ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਮੁੱਖ ਸੇਵਾਦਾਰ ਬਾਬਾ ਜਲੰਦਾਸ ਜੀ ਅਤੇ ਮਹਾਂਪੁਰਸ਼ ਬਾਬਾ ਰਘਵੀਰ ਸਿੰਘ ਜੀ। ਇਹ ਤਨ ਜਾਏਗਾ ਸਕੋ ਹੋ ਤਨ ਹੋ ਬਹੋ ਨੰਗੇ ਪਾਉ ਤੇ ਗਏ ਜਿਨ ਕੇ ਲਾਖ ਕਰੋਰ ਕਬੀਰ ਇਹੋ ਤਨ ਜਾਏਗਾ ਕਵਨੇ ਮਾਰਗ ਲਾਏ ਕੈ ਸੰਗ ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ ਕਹਿ ਨਾਨਕ ਆਨੰਦ ਹੋਵਾ ਸਤਿਗੁਰੂ ਮੈਂ ਪਾਇਆ ਹਰ ਨਾਲ ਰਹੁ ਤੂੰ ਮਨ ਮੇਰੇ ਦੁੱਖ ਸਭ ਵਿਸਾਰਨਾ ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉਂ ਮਨੋ ਵਿਸਾਰੇ ਸਾਚੇ ਸਾਹਿਬਾ ਕਿਆ ਨਾਹੀ ਕਰ ਤੇਰਾ
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ ਕਹੇ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰ ਤੇਰੇ ਸ੍ਰੀ ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ ਇੱਕ ਓਅੰਕਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਵਤੀ ਜੀ ਸਹਾਇ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਜੀ ਦੇ ਦਰ ਘਰ ਦੇ ਸੇਵਕ ਮਾਤਾ ਮਹਿੰਦਰ ਕੌਰ ਆਪ ਜੀ ਦੇ ਸੱਦੇ ਤੇ ਕਾਲ ਚਲਾਣਾ ਕਰ ਗਏ ਸਨ ਪਾਤਸ਼ਾਹ ਜੀ ਉਹਨਾਂ ਦੇ ਸਾਰੇ ਪਰਿਵਾਰ ਨੇ ਮਿਲਣਾ ਕਰਕੇ ਧੁਰਕੀ ਬਾਣੀ ਆਈ ਤੈਨੂੰ ਸਗਲੀ ਚਿੰਤ ਮਿਟਾਈ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ ਕਮਲਾਂ ਨਿਵਾਸ ਬਖਸ਼ਣਾ ਪਿਛੇ ਪਰਿਵਾਰ ਦੇ ਸਾਗ ਸੰਬੰਧੀਆਂ ਨੂੰ ਭਾਣਾ ਮੰਨਣ ਦੇ ਬਲ ਬਖਸ਼ਣੇ ਬੇਅੰਤ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਸਭ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ ਸਰਬੱਤ ਸੰਗਤ ਦਾ ਭਲਾ ਕਰਨਾ ਜੀ ਇਸ ਵਕਤ ਆਪ ਜੀ ਦੇ ਹਜ਼ੂਰ ਪਵਿੱਤਰ ਕੜਾਹ ਪ੍ਰਸ਼ਾਦੀ ਦੇਗ ਸੱਜ ਕੇ ਹਾਜ਼ਰ ਹੈ ਦਰ ਪ੍ਰਵਾਨ ਹੋਵੇ ਜੋ ਜੀ ਛਕੇ ਤੇਰਾ ਨਾਮ ਸਤਨਾਮ ਵਾਹਿਗੁਰੂ ਜਪੇ ਕਰੋ ਕਿਰਪਾ ਹੁਕਮ ਪ੍ਰਵਾਨ ਬਖਸ਼ ਕੇ ਨਦਰੋ ਨਦਰ ਨਿਹਾਲ ਕਰੋ ਜੋ ਜੀ ਆਪ ਜੀਆਂ ਦਰ ਆਵੇ ਸੋ ਰਾਜੀ ਜਾਵੇ ਸੁੱਖ ਹੋਵੇ ਨਾਮ ਚਿਤਾਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਬ੍ਰਹਮ ਵਿਚਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਦਾਰ ਭਜਨ ਸਿੰਘ ਜੀ ਮਾਤਾ ਦੇ ਸਪੁੱਤਰਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਪਿੱਤਰ ਗੋਦ ਵਿੱਚ ਸੱਜ ਰਹੇ ਗੁਰੂ ਰੂਪ ਖਾਲਸਾ ਜੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਜੋ ਸਰਬੱਤ ਸੰਗਤਾਂ ਨਗਰ ਨਿਵਾਸੀ ਇਲਾਕਾ ਨਿਵਾਸੀ ਸੋ ਪਿੰਡਾਂ ਦੇ ਬਹੁਤ ਨਗਰ ਨਿਵਾਸੀਆਂ ਵੱਲੋਂ ਬਾਹਰ ਆਈਆਂ ਸੰਗਤਾਂ ਦਾ ਸਿੰਘ ਸਾਹਿਬਾਂ ਦਾ ਸੋ ਸੰਤਾਂ ਮਹਾਂਪੁਰਸ਼ਾਂ ਦਾ ਅਸੀਂ ਬਹੁਤ ਬਹੁਤ ਰਿਹਾ ਜਿਨ੍ਹਾਂ ਨੇ ਇਸ ਸਮੇਂ 'ਤੇ ਹਾਜ਼ਰੀਆਂ ਭਰ ਕੇ ਸੋ ਇਸ ਦੁੱਖ ਦੀ ਘੜੀ ਵਿੱਚ ਸੰਗਤਾਂ ਸ਼ਾਮਿਲ ਹੋਈਆਂ ਨੇ ਵਾਹਿਗੁਰੂ ਜੀ ਕੀ ਫਤਿਹ ਬਹੁਤ ਸਨਬੰਧੀ ਸਗਣੇ ਧਨ ਸਿਉ ਲਾਗੇ
ਬਿਨ ਪੁੱਛਿਆ ਹੀ ਲੈ ਜਾ
ਸੋਈ ਹੈ।
ਸ੍ਰੀ ਖੰਡਪਾਲ ਸਾਹਿਬ ਆਰੰਭ ਹੋਏ ਸਨ। ਸੰਪੂਰਨ ਭੋਗ ਤੋਂ ਬਾਅਦ ਖੁੱਲ੍ਹੇ ਪੰਡਾਲ ਵਿੱਚ ਜੋ ਦੀਵਾਨ ਸਜੇ ਹਨ, ਜੋ ਖੁੱਲ੍ਹੇ ਕੀਰਤਨ ਦਾ ਪ੍ਰਵਾਹ ਚੱਲ ਰਿਹਾ ਹੈ। ਹੁਣ ਸਾਡੇ ਕੋਲ ਮਹਾਂਪੁਰਸ਼ ਬਾਬਾ ਨਾਮ ਸਿੰਘ ਜੀ ਮੁਖੀ ਦਮਦਮਰੀ ਟਕਸਾਲ ਮਹਿਤਾ ਸਾਹਿਬ ਤੋਂ ਪਹੁੰਚੇ। ਮੈਂ ਉਹਨਾਂ ਨੂੰ ਬੇਨਤੀ ਕਰਾਂਗਾ, ਕਿਉਂਕਿ ਉਹਨਾਂ ਕੋਲ ਬਹੁਤ ਅਜਿਹੇ ਹਨ, ਉਹ ਆਪਣੇ ਸੰਗਤਾਂ ਸਾਹਮਣੇ ਵਿਚਾਰ ਰੱਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ, ਗੁਰੂ ਖਾਲਸਾ, ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਰਬੱਤ ਸੰਗਤਾਂ, ਜੁਗੋ ਜੁਗ ਅਟਲ ਗਰੀਬਨ ਵਾਰਡ ਸਤਿਗੁਰੂ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਰਮ ਪਵਿੱਤਰ ਹਜ਼ੂਰੀ ਅੰਦਰ ਜੁੜ ਕਰਕੇ ਗੁਰੂ ਘਰ ਦੇ ਮਹਾਨ ਸ਼ਰਧਾਲੂ ਪ੍ਰੇਮੀ ਗੁਰਸਿੱਖ ਸਤਿਕਾਰਯੋਗ ਮਾਤਾ ਮਹਿੰਦਰ ਕੌਰ ਜੀ ਦੇ ਦੁਸਹਿਰੇ ਦੇ ਭੋਗ 'ਤੇ ਹਾਜ਼ਰੀਆਂ ਭਰ ਰਹੇ ਹੋ। ਇਹ ਪਾਵਨ ਪਵਿੱਤਰ ਸ਼ਹੀਦਾਂ ਦਾ ਸਥਾਨ ਹੈ, ਜਿੱਥੇ ਮਾਤਾ ਜੀ ਦੀ ਆਪਾਂ ਯਾਦ ਨੂੰ ਤਾਜ਼ਾ ਕਰ ਰਹੇ ਹਾਂ। ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਤੋਂ ਉਪਰੰਤ ਆਪ ਸੰਗਤਾਂ ਸਤਿਗੁਰੂ ਜੀ ਦੀ ਪਾਵਨ ਹਜ਼ੂਰੀ ਵਿਖੇ ਬਹੁਤ ਹੀ ਵੈਰਾਗਮਈ ਗੁਰਬਾਣੀ ਦਾ ਰਸ ਪਿੰਨਾ ਕੀਰਤਨ ਰਾਗੀ ਜਥੇ ਸਾਹਿਬ ਦੀ ਰਸਨਾ ਤੋਂ ਸਰਵਣ ਕਰ ਰਹੇ ਹੋ। ਸਾਧ ਸੰਗਤ ਜੀ, ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਫਰਮਾਨ ਹੈ, ਜੋਗੀ ਤਤੀ ਬ੍ਰਹਮਚਾਰੀ ਵੱਡੇ ਵੱਡੇ ਛਤਰਧਾਰੀ, ਛਤਰ ਹੀ ਕੀ ਛਾਇਆ ਕਈ ਕੋਸ ਲੋ ਚਲਤ ਹੈ, ਵੱਡੇ ਵੱਡੇ ਰਾਜਨ ਕੇ ਦਾਵਤ ਫਿਰਤ ਦੇਸ਼, ਵੱਡੇ ਵੱਡੇ ਰਾਜਨ ਕੇ ਦਰੱਪ ਕੋ ਦਲਤ ਹੈ, ਮਾਨ ਸੇ ਮਹੀਪ ਦਲੀਪ ਕੈਸੇ ਛਤਰਧਾਰੀ, ਵੱਡੋ ਅਭਿਮਾਨ ਭੁਜ ਦੰਡ ਕੋ ਕਰਤ ਹੈ, ਦਾਰਾ ਸੇ ਦਿੱਲੀ ਸਰ ਦੁਰਯੋਧਨ ਸੇ ਮਾਨ ਧਾਰੀ, ਭੋਗ ਭੋਗ ਭੂਮ ਅੰਤ ਭੂਮ ਮੈਂ ਮਿਲਤ ਹੈ। ਸੰਸਾਰ ਅੰਦਰ ਭਾਵੇਂ ਵੱਡੇ ਵੱਡੇ ਜੋਗੀ ਵੀ ਹੋਏ, ਜਿਨ੍ਹਾਂ ਨੇ ਯੋਗ ਸਾਧਨਾ ਨਾਲ ਆਪਣੀਆਂ ਸੈਂਕੜੇ ਹਜ਼ਾਰਾਂ ਲੱਖਾਂ ਸਾਲਾਂ ਦੀਆਂ ਉਮਰਾਂ ਭੋਗੀਆਂ, ਵੱਡੇ ਵੱਡੇ ਜਤੀ ਵੀ ਹੋਏ, ਜਿਨ੍ਹਾਂ ਨੇ ਇੱਛਾ ਮ੍ਰਿਤੂ ਦਾ ਵਰਦਾਨ ਪ੍ਰਾਪਤ ਕੀਤਾ ਹੋਇਆ ਸੀ ਭੀਸ਼ਮ ਪਿਤਾਮਾ ਵਰਗਿਆਂ ਨੇ, ਅਤੇ ਜਦੋਂ ਸਾਡੀ ਇੱਛਾ ਹੋਵੇ ਉਦੋਂ ਹੀ ਸਾਡੀ ਮੌਤ ਆ ਸਕੇ, ਵਰਨਾ ਸਾਡੀ ਮੌਤ ਨਾ ਆਵੇ। ਇਸੇ ਤਰ੍ਹਾਂ ਵੱਡੇ ਵੱਡੇ ਬ੍ਰਹਮਚਾਰੀ ਵੀ ਹੋਏ, ਦੁਨੀਆਂ ਉੱਤੇ ਉਹ ਲੋਕ ਵੀ ਹੋਏ ਜਿਨ੍ਹਾਂ ਦਾ ਐਡਾ ਵੱਡਾ ਦੁਨੀਆਂ ਦੇ ਅੰਦਰ ਆੜ ਸੀ, ਜਦੋਂ ਚੱਲਦੇ ਸਨ ਤੁਰਦੇ ਸਨ, ਵੱਡੇ ਵੱਡੇ ਰਾਜੇ ਉਹਨਾਂ ਦੇ ਸਿਰਾਂ ਉੱਤੇ ਸੋਨੇ ਦੇ ਹੀਰੇ ਜੜਤ ਛਤਰਾਂ ਦੀ ਛਾਂ ਕਰਦੇ ਸਨ। ਜਿਹਦੀ ਐਸੀ ਹਾਲਤ ਹੋ ਜਾਂਦੀ ਹੈ, ਉਹਨੂੰ ਵਿਕਾਰ ਕਦੇ ਭੋਗਣ ਦਾ ਫੁਰਨਾ ਹੋਏਗਾ, ਇੱਛਾ ਹੋਏਗੀ ਮਨ ਵਿੱਚ, ਵਿਕਾਰਾਂ ਦਾ ਖਿਆਲ ਆਏਗਾ, ਵਿਸ਼ਿਆਂ ਦੇ ਸੁੱਖ ਦਾ ਉਹਦੇ ਮਨ ਵਿੱਚ ਕੋਈ ਮਹਿਸੂਸ ਹੋਏਗਾ, ਕਹਿਣ ਲੱਗਾ ਨਹੀਂ ਮਹਾਰਾਜ। ਸਤਿਗੁਰੂ ਜੀ ਕਹਿੰਦੇ ਦੁਨੀਆ ਮੌਤ ਨੂੰ ਉਦੋਂ ਵੇਖਦੀ ਹੈ ਜਦੋਂ ਸਿਰ 'ਤੇ ਆਉਂਦੀ ਹੈ, ਅਤੇ ਬੰਦੇ ਨੂੰ ਇੱਥੋਂ
ਇੱਕ ਸਕਿੰਟ ਇੱਕ ਪਲ ਵਿੱਚ ਲੈ ਕੇ ਤੁਰ ਜਾਂਦੀ ਹੈ, ਪਰ ਅਸੀਂ ਮੌਤ ਨੂੰ ਸਦਾ ਯਾਦ ਰੱਖਦੇ ਹਾਂ। ਮੌਤ ਸਾਨੂੰ ਕਦੇ ਭੁੱਲੀ ਨਹੀਂ ਹੋਈ, ਇਸ ਕਰਕੇ ਵਕਾਰਾਂ ਨੂੰ ਤੁੱਛ ਜਾਣਿਆ ਹੋਇਆ ਹੈ। ਸੋ ਸਾਧ ਸੰਗਤ ਜੀ, ਇਹ ਸਿੱਖਿਆ ਹੈ ਮੇਰੇ ਸਤਿਗੁਰੂ ਦੀ ਆਪਣੇ ਸਾਰਿਆਂ ਲਈ ਕਿ ਮੌਤ ਜੇ ਚੇਤੇ ਰਹੇ ਤਾਂ ਮਨੁੱਖ ਕਦੇ ਪਾਪ ਨਹੀਂ ਕਰਦਾ। ਜਿਸ ਮਕਸਦ ਵਾਸਤੇ ਮਨੁੱਖਾ ਤਨ ਮਿਲਿਆ ਨਾ, ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਏ, ਤਾਂ ਮਨੁੱਖ ਆਪਣੀ ਜ਼ਿੰਦਗੀ ਨੂੰ ਸੇਵਾ ਵਿੱਚ ਲਾਉਂਦਾ, ਸੰਗਤ ਵਿੱਚ ਲਾਉਂਦਾ, ਨਾਮ ਵਿੱਚ ਲਾਉਂਦਾ, ਬਾਣੀ ਵਿੱਚ ਸਿਮਰਨ ਵਿੱਚ ਲਾਉਂਦਾ, ਪਰ ਉਪਕਾਰ ਵਿੱਚ ਲਾ ਕੇ ਆਪਣਾ ਜੀਵਨ ਮਨੁੱਖ ਸਫਲ ਕਰ ਜਾਂਦਾ। ਔਰ ਜਿਹੜੇ ਮਨੁੱਖ ਆਪਣੇ ਤਨ ਨੂੰ ਸਫਲ ਕਰ ਜਾਂਦੇ ਹੈ, ਇਹ ਮਨੁੱਖਾ ਤਨ ਮਿਲਿਆ ਕਿਸ ਵਾਸਤੇ ਹੈ ਸੰਗਤ ਜੀ, ਇਹਦਾ ਗਿਆਨ ਹੋਣਾ ਵੀ ਬੜਾ ਜ਼ਰੂਰੀ ਹੈ। ਔਰ ਸੰਗਤ ਤੋਂ ਬਿਨਾਂ, ਗੁਰਬਾਣੀ ਤੋਂ ਬਿਨਾਂ ਦਾ ਗਿਆਨ ਨਹੀਂ ਹੁੰਦਾ। ਸਤਿਗੁਰੂ ਕਹਿੰਦੇ ਆ, ਭਾਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਤੇਰੀ ਬਰੀਆ ਹੈ। ਬੰਦੇ, ਤੈਨੂੰ ਪਰਮੇਸ਼ਰ ਨੇ ਤਨ ਦਿੱਤਾ ਪਰਮੇਸ਼ਰ ਨੂੰ ਮਿਲਣ ਵਾਸਤੇ, ਉਹਦਾ ਸਾਧਨ ਕੀ ਹੈ? ਗੁਰੂ ਦੇ ਲੜ ਲਾ ਕੇ ਬਾਣੀ ਪੜ੍ਹਿਆ ਕਰ, ਸੇਵਾ ਕਰਿਆ ਕਰ, ਸਿਮਰਨ ਕਰਿਆ ਕਰ, ਦਸਾਂ ਨੌਹਾਂ ਦੀ ਧਰਮ ਦੀ ਕਿਰਤ ਕਰਕੇ ਆਪਣੀ ਨੇਕ ਕਿਰਤ ਨੂੰ ਵੀ ਗੁਰੂ ਦੇ ਨਿਮਿੱਤ, ਸੰਗਤ ਦੇ ਨਿਮਿੱਤ, ਸੇਵਾ ਦੇ ਵਿੱਚ ਪਾ ਕੇ ਸਫਲ ਕਰਿਆ ਕਰ। ਥੋੜ੍ਹਾ ਥੋੜ੍ਹਾ ਸਮਾਂ ਵੀ ਆਪਣੇ ਜੀਵਨ ਵਿੱਚ ਆਪਾਂ ਗੁਰਮਤ ਵਾਲੇ ਪਾਸੇ, ਨਾਮ ਵਾਲੇ ਪਾਸੇ, ਸੇਵਾ ਬਾਣੀ ਵਾਲੇ ਪਾਸੇ, ਸਿਮਰਨ ਵਾਲੇ ਪਾਸੇ 24 ਘੰਟਿਆਂ ਤੋਂ ਲਾਉਣਾ ਸ਼ੁਰੂ ਕਰ ਦਈਏ, ਤਾਂ ਇੱਕ ਦਿਨ ਨਾਮ ਦੀ, ਬਾਣੀ ਦੀ, ਸੇਵਾ ਸਿਮਰਨ ਦੀ ਪੂੰਜੀ ਇਤਨੀ ਕੁ ਜਮ੍ਹਾਂ ਹੋ ਜਾਂਦੀ ਹੈ ਕਿ ਗੁਰਮੁਖ ਦਾ ਜਿਹੜਾ ਮਰਨਾ ਉਹ ਸਫਲ ਹੋ ਜਾਂਦਾ। ਸੇਵਕ ਦਰਗਹਿ ਸੁਰਖਰੂ, ਵਾਹਿਗੁਰੂ ਦੇ ਪਿਆਰੇ ਪਰਮੇਸ਼ਰ ਦੀ ਦਰਗਾਹ ਨੂੰ ਸੁਰਖਰੂ ਹੋ ਕੇ ਜਾਂਦੇ ਹੈ। ਕਿਸੇ ਮਹਾਤਮਾ ਦਾ ਅਖੀਰਲਾ ਸਮਾਂ ਆਇਆ, ਉਹਨਾਂ ਨੇ ਕਿਹਾ, ਭਾਈ ਮੇਰਾ ਇਸ਼ਨਾਨ ਕਰਾਓ, ਬੜੇ ਸੋਹਣੇ ਨਵੇਂ ਵਸਤਰ ਲੈ ਕੇ ਆਓ। ਕਹਿਣ ਲੱਗੇ, ਬਾਬਾ ਜੀ, ਅੱਗੇ ਤਾਂ ਕਦੇ ਤੁਸੀਂ ਇੰਨੇ ਸੋਹਣੇ ਵਸਤਰ ਨਹੀਂ ਮੰਗੇ, ਔਰ ਇੰਨਾ ਤੁਹਾਡੇ ਚਿਹਰੇ 'ਤੇ ਨੂਰ, ਇੰਨੀ ਖੁਸ਼ੀ ਨਹੀਂ ਵੇਖੀ। ਕਹਿੰਦੇ, ਦੱਸਦੇ ਹਾਂ, ਜਦੋਂ ਸੇਵਕਾਂ ਨੇ, ਗੁਰਮੁਖਾਂ ਨੇ ਇਸ਼ਨਾਨ ਕਰਾਇਆ, ਨਵੇਂ ਵਸਤਰ ਪਾਏ, ਕਹਿਣ ਲੱਗੇ, ਇੱਕ ਤਾਜ਼ੇ ਫੁੱਲਾਂ ਦਾ ਸਿਹਰਾ ਵੀ ਲੈ ਕੇ ਸਾਡੇ ਗਲ ਵਿੱਚ ਪਾਓ। ਤਾਜ਼ੇ ਫੁੱਲਾਂ ਦਾ ਸਿਹਰਾ ਗਲ ਵਿੱਚ ਪਾਇਆ ਗਿਆ। ਕਹਿਣ ਲੱਗੇ, ਮਹਾਰਾਜ ਦੱਸੋ। ਕਹਿੰਦੇ, ਜਿਸ ਮੌਤ ਤੋਂ ਦੁਨੀਆ ਡਰਦੀ ਹੈ, ਕੰਬਦੀ ਹੈ ਨਾ, ਅਸੀਂ ਵਾਹਿਗੁਰੂ ਦੇ ਹੁਕਮ ਦੇ ਵਿੱਚ ਹੁਣ ਸੱਚਖੰਡ ਨੂੰ ਟੱਲੇ ਹਾਂ। ਅੱਜ ਸਾਨੂੰ ਇੰਨਾ ਚਾਅ, ਲਾੜੇ ਨੂੰ ਬਰਾਤ ਚੜ੍ਹਨ ਵੇਲੇ, ਲਾੜੀ ਨੂੰ ਵਿਆਹੁਣ ਵੇਲੇ ਇੰਨਾ ਚਾਅ ਨਹੀਂ ਹੁੰਦਾ ਜਿੰਨਾ ਅੱਜ ਸਾਨੂੰ ਚਾਹ ਸੱਚਖੰਡ ਨੂੰ ਜਾਣ ਦਾ। ਕਹਿਣ ਲੱਗੇ, ਜੀ ਕਿਉਂ? ਕਹਿੰਦੇ, ਅਸੀਂ ਆਪਣੀ ਮਨੁੱਖਾ ਦੇ ਸਫਲ ਕਰ ਲਈ, ਇਸ ਮਨੁੱਖਾ ਤਨ ਤੋਂ ਕੰਮ ਲਿਆ, ਹੱਥਾਂ ਨਾਲ ਧਰਮ ਦੀ ਕਿਰਤ ਕੀਤੀ, ਪੈਰਾਂ ਨਾਲ ਚੱਲ ਕੇ ਸੰਗਤ ਵਿੱਚ ਜਾਂਦੇ ਰਹੇ, ਅੱਖਾਂ ਦੇ ਨਾਲ ਗੁਰੂ ਦੇ ਦਰਸ਼ਨ ਕਰਦੇ ਰਹੇ, ਜ਼ਬਾਨ ਨਾਲ ਨਾਮ ਜਪਦੇ ਰਹੇ, ਕੰਨਾਂ ਨਾਲ ਸਤਸੰਗਤ ਦੇ ਵਿੱਚ ਬੈਠ ਕੇ ਕੀਰਤਨ ਕਥਾ ਸੁਣਿਆ, ਕਦੇ ਚੋਰੀ, ਝੂਠ ਅਤੇ ਪਾਪ ਕਰਮ ਨਹੀਂ ਕੀਤੇ। ਮਨੁੱਖਾ ਤਨ ਦਾ ਇੱਕ ਇੱਕ ਸਵਾਸ ਜਿਹੜਾ ਬੜਾ ਕੀਮਤੀ ਸੀ, ਉਸ ਨੂੰ ਅਜਾਈ ਨਹੀਂ ਗਵਾਇਆ, ਸੰਭਾਲ ਕੇ ਰੱਖਿਆ, ਨਾਮ ਵਿੱਚ ਲਾ ਕੇ, ਬਾਣੀ ਵਿੱਚ, ਸਿਮਰਨ ਵਿੱਚ। ਇਸ ਕਰਕੇ ਸਾਨੂੰ ਅੱਜ ਇੰਨੀ ਖੁਸ਼ੀ ਹੈ ਕਿ ਅਸੀਂ ਮਨੁੱਖਾ ਤਨ ਸਫਲ ਕਰਕੇ ਦੁਨੀਆ ਤੋਂ ਜਾ ਰਹੇ ਹਾਂ। ਗੁਰਬਾਣੀ ਵਿੱਚ ਵੀ ਫਰਮਾਨ ਹੈ ਮੇਰੇ ਹਜ਼ੂਰ ਦਾ, ਚੱਲਿਆ ਪਤਸੂ ਜਨਮ ਸਵਾਰ, ਵਾਜਾ ਵਾਇਸੀ
ਮਾਨਸ ਕਿਆ ਵਿਚਾਰਾ ਤੇ ਲੋਕ ਸੁਣਾਏ ਸੀ। ਐਸੇ ਗੁਰਮੁਖ ਜਦੋਂ ਸੰਸਾਰ ਤੋਂ ਜਾਂਦੇ ਆ ਨਾ ਸੰਗਤ ਜੀ, ਉਹਨਾਂ ਦੀ ਕੀਰਤ ਦੇ, ਉਹਨਾਂ ਦੀ ਮਹਿਮਾ ਦੇ, ਉਹਨਾਂ ਦੇ ਜਸ ਦੇ ਜਦੋਂ ਵਾਜੇ ਵੱਜਦੇ ਆ ਨਾ ਦੁਨੀਆਂ ਦੇ, ਤਾਂ ਇੱਥੇ ਕੁ ਵਾਜੇ ਵੱਜ ਜਾਂਦੇ ਆ ਨਾ, ਉਹਨਾਂ ਦੇ ਜਸ ਦੇ ਵਾਜੇ ਇੱਥੇ ਤੱਕ ਵੱਜਦੇ ਆ, ਤਿੰਨਾਂ ਲੋਕਾਂ ਵਿੱਚ ਸੁਣਾਈ ਦਿੰਦੇ ਆ, ਤਿੰਨਾਂ ਲੋਕਾਂ ਵਿੱਚ ਉਹਨਾਂ ਦੀ ਸ਼ੋਭਾ ਹੁੰਦੀ ਹੈ। ਕਿਉਂ ਭਾਈ, ਉਹ ਮਨੁੱਖਾਂ ਤਨ ਸਫਲ ਕਰਕੇ ਜਾਂਦੇ ਆ। ਧੰਨ ਸਨ ਮਾਤਾ ਮਹਿੰਦਰ ਕੌਰ ਜੀ, ਜਿਨ੍ਹਾਂ ਦਾ ਆਪਣਾ ਜੀਵਨ ਵੀ ਗੁਰੂ ਘਰ ਨੂੰ ਸਮਰਪਿਤ ਸੀ, ਗੁਰੂ ਘਰ ਦੀ ਸੇਵਾ ਕਰਨ ਵਾਲੀ ਆਤਮਾ ਸਨ। ਉਹਨਾਂ ਦੇ ਪੁੱਤਰ ਵੀ ਬੜੇ ਗੁਰਸਿੱਖ ਚੜ੍ਹਦੀ ਕਲਾ ਵਾਲੇ, ਬਲਕਿ ਸਾਰਾ ਪਰਿਵਾਰ ਹੀ ਗੁਰੂ ਘਰ ਦੇ ਨਾਲ ਜੁੜਿਆ, ਗੁਰੂ ਘਰ ਦੀ ਸੇਵਾ, ਸਤਸੰਗਤ ਦੀ ਸੇਵਾ ਕਰਨ ਵਾਲਾ। ਇਹ ਸਾਰੇ ਨਗਰ ਦਾ ਹੀ ਦਮਦਮੀ ਟਕਸਾਲ ਦੇ ਨਾਲ ਬੜਾ ਅਥਾਹ ਪ੍ਰੇਮ ਹੈ। ਭਾਵੇਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਸੇਵਾ ਚੱਲਦੀ ਸੀ, ਭਾਵੇਂ ਮਹਿਤੇ ਵਿਖੇ ਹੋਸਪਿਟਲ ਬਣਾਉਣ ਦੀ ਸੇਵਾ, ਅਕੈਡਮੀ ਬਣਾਉਣ ਦੀ ਸੇਵਾ ਚੱਲਦੀ ਸੀ, ਭਾਵੇਂ ਪਿੱਛੇ ਜੇ ਮਹਾਂਪੁਰਖ ਅਮਰ ਸ਼ਹੀਦ ਸਿੰਘ ਬਾਬਾ ਜਰਨੈਲ ਸਿੰਘ ਦੀ ਖਾਲਸਾ ਪਿੰਡਾਂ ਵਾਲੇ ਜੂਨ 84 ਦੇ ਸ਼ਹੀਦਾਂ ਦੀ ਯਾਦਗਾਰ ਦੀ ਸੇਵਾ ਚੱਲ ਰਹੀ ਸੀ, ਭਾਵੇਂ ਨੌਵੇਂ ਗੁਰਦੇਵ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅਸਥਾਨ ਦੀ ਸੇਵਾ ਚੱਲ ਰਹੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਨਾਲ ਖੜਾ ਸਾਹਿਬ ਦੀ, ਜਿਸ ਦਾ ਜਲਦੀ ਹੀ ਉਦਘਾਟਨ ਕੀਤਾ ਜਾਣਾ। ਇਹਨਾਂ ਸੇਵਾਵਾਂ ਵਿੱਚ ਇਸ ਨਗਰ ਦੀ ਸੰਗਤ ਨੇ ਆਪਣੇ ਹੱਥੀਂ ਵੀ ਤਨ ਮਨ ਧਨ ਕਰਕੇ ਬਹੁਤ ਵੱਡਾ ਯੋਗਦਾਨ ਪਾਇਆ। ਮੈਂ ਸਾਰੀ ਸੰਗਤ ਦਾ ਰੋਮ ਰੋਮ ਕਰਕੇ ਧੰਨਵਾਦ ਕਰਦਾ, ਮਾਤਾ ਜੀ ਦੇ ਪਰਿਵਾਰ ਦਾ ਧੰਨਵਾਦ ਕਰਦਾ, ਭੁੱਲਾਂ ਚੁੱਕਾਂ ਖਿਮਾ ਕਰਨੀਆਂ, ਇਤਨੀ ਹਾਜ਼ਰੀ ਪ੍ਰਵਾਨ ਕਰਨੀ, ਮੈਂ ਗੁਸਤਾਖੀ ਦੀ ਖਿਮਾ ਚਾਹੁੰਦਾ। ਰਾਗੀ ਸਿੰਘ ਸਾਹਿਬ ਬਹੁਤ ਹੀ ਰਸ ਪਿੰਨਾ ਵੈਰਾਗਮਈ ਕੀਰਤਨ ਕਰ ਰਹੇ ਸਨ, ਮੇਰਾ ਫਰਜ਼ ਤਾਂ ਨਹੀਂ ਬਣਦਾ ਸੀ, ਪਰ ਕੁਝ ਰੁਝੇਵੇਂ ਐਸੇ ਹਨ, ਅੱਗੇ ਪ੍ਰੋਗਰਾਮ ਨਿਯਤ ਕੀਤੇ ਹੋਏ ਆ, ਉੱਥੇ ਵੀ ਜਾ ਕੇ ਸੰਗਤ ਦੇ ਔਰ ਤੁਹਾਡੇ ਚਰਨਾਂ ਵਿੱਚ ਹਾਜ਼ਰੀ ਭਰਨੀ ਹੈ, ਇਸ ਕਰਕੇ ਮੇਰੀ ਭੁੱਲ ਦੀ ਖਿਮਾ ਕਰਿਓ, ਇਤਨੀ ਹਾਜ਼ਰੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੇ ਦਾ ਤੇਰੇ ਦਾਨੇ ਕੀਮਤ ਨਾ ਪਵੇ, ਕਿਸ ਦਾ ਤੇ ਹਵਨ ਸੁਮਾ, ਸੰਪਤ ਸਾਰਾ ਲਿਖਿਆ ਸਤੜਹਾਰਾ।
ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਰਜੇਸ਼ ਸਿੰਘ ਜੀ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ, ਜਿਨ੍ਹਾਂ ਨੇ ਆਪ ਜੀ ਨੂੰ ਵਿਰਾਗਮਈ ਕੀਰਤਨ ਸਰਵਣ ਕਰਵਾਇਆ। ਸੋ ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ। ਹੁਣ ਸਾਡੇ ਕੋਲ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ, ਐਡੀਸ਼ਨ ਅੱਡ ਗ੍ਰੰਥੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਪਹੁੰਚੇ ਹਨ। ਉਹ ਆਪ ਜੀ ਦੇ ਸਾਹਮਣੇ ਆਪਣੀਆਂ ਗੁਰਮਤਿ ਵਿਚਾਰਾਂ ਰੱਖਣਗੇ। ਸੋ ਮੈਂ ਬੇਨਤੀ ਕਰਦਾ ਕਿ ਜੋ ਬਾਹਰ ਵੀ ਤੁਰੇ ਫਿਰਦੇ ਨੇ ਵੀਰ, ਉਹਨਾਂ ਨੂੰ ਬੇਨਤੀ ਹੈ ਕਿ ਪੰਡਾਲ ਵਿੱਚ ਬੈਠਣ ਦੀ ਕਿਰਪਾਲਤਾ ਕਰਨ। ਸਿੰਘ ਜੀ ਮੁੱਖ ਸੇਵਾਦਾਰ ਬਾਬਾ ਜਲਨਦਾਸ ਜੀ ਅਤੇ ਮਹਾਂਪੁਰਸ਼ ਬਾਬਾ ਰਘਬੀਰ ਸਿੰਘ ਜੀ, ਬਾਬਾ ਨਾਨਕ ਬੋਲਾਇਆ ਤੇਰਾ ਕਬੀਰ ਇਹ ਤਨ ਜਾਏਗਾ ਸਕ ਹੋ ਤਲ ਹੋ ਬਹੋਰ ਨੰਗੇ ਪਾਉਂ ਤੇ ਗਏ ਜਿਨ ਕੇ ਲਾਖ ਕਰੋਰ ਕਬੀਰ ਇਹੋ ਤਨ ਜਾਏਗਾ ਕਵਨੇ ਮਾਰਗ ਲਾਏ ਕੈ ਸੰਗਤ ਕਰ ਸਾਧਕੀ ਕੈ ਹਰ ਕੇ ਗੁਣ ਗਾਏ ਕੈ ਸੰਗਤ ਕਰ ਸਾਧਕੀ ਕੈ ਹਰ ਕੇ ਗੁਣ ਗਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸ਼ਬਦ ਗੁਰੂ ਤਖਤ ਛਤਰ ਚਵਰ ਦੇ ਮਾਲਕ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ
ਪਾਵਨ ਪਵਿੱਤਰ ਚਰਨ ਸ਼ਰਨ ਦੇ ਅੰਦਰ ਗੁਰਬਾਣੀ ਨੇ ਜੀਵਨ ਲੰਬੇ ਦੀ ਗੱਲ ਨਹੀਂ ਕੀਤੀ, ਗੁਰਬਾਣੀ ਨੇ ਗੱਲ ਕੀਤੀ ਹੈ ਰੱਬ ਕਰੇ ਤੈਨੂੰ ਜੀਵਨ ਵੀ ਲੰਬਾ ਪ੍ਰਾਪਤ ਹੋਵੇ। ਮੇਰੀ ਬੇਨਤੀ, ਤੈਨੂੰ ਜੀਵਨ ਵੀ ਲੰਬਾ ਪ੍ਰਾਪਤ ਹੋਵੇ, ਪਰ ਜੀਵਨ ਲੰਬੇ ਦੇ ਨਾਲ ਨਾਲ ਤੇਰਾ ਜੀਵਨ ਸਫਲ ਵੀ ਹੋਣਾ ਚਾਹੀਦਾ ਹੈ। ਕਿਉਂਕਿ ਬਾਣੀ ਗੁਰੂ ਨੇ ਸਾਧ ਸੰਗਤ ਗੱਲ ਸਾਲਾਂ ਦੀ ਨਹੀਂ ਜਾਂ ਸੈਂਕੜੇ ਦੀ ਨਹੀਂ, ਇੱਥੇ ਤਾਂ ਯੁਗਾਂ ਦੀ ਗੱਲ ਕਰ ਦਿੱਤੀ। ਵਿਆਖਿਆ ਕੀ ਹੋਇਆ, ਜੇ ਤੂੰ ਚਾਰ ਯੁਗ ਆਪਣੇ ਜੀਵਨ ਦੇ ਅੰਦਰ ਜੀ ਲਵੇ, ਵਾਹ ਵਾਹ ਖੱਟ ਲਵੇ, ਤੇਰਾ ਨਾਮਨਾ ਬਣ ਜਾਵੇ, ਇਸ ਤੋਂ ਵੀ 10 ਗੁਣਾ ਹੋ ਜਾਵੇ, ਪਰ ਜੇ ਜਿਹੜੇ ਮਕਸਦ ਵਾਸਤੇ ਪ੍ਰਯੋਜਨ ਵਾਸਤੇ ਤੈਨੂੰ ਜੀਵਨ ਮਿਲਿਆ ਉਸ ਪਾਸੇ ਵੱਲ ਤੇਰਾ ਧਿਆਨ ਨਹੀਂ ਗਿਆ ਤੇ ਤੇਰਾ ਜੀਵਨ ਜਿਉਣਾ ਜਿਹੜਾ ਨਾ ਉਹਨੂੰ ਕਾਮਯਾਬ ਨਹੀਂ ਸਮਝਿਆ ਜਾਵੇਗਾ। ਕਿਉਂਕਿ ਇੱਕ ਸ਼ਲੋਕ ਆਪਾਂ ਆਮ ਤੌਰ ਤੇ ਫੜਦੇ ਹਾਂ ਨਾ, ਗੁਣ ਗੋਬਿੰਦ ਗਾਇਓ ਨਹੀਂ, ਤੇ ਅਗਲੀ ਪੰਕਤੀ ਕੀ ਹੈ, ਧਿਆਨ ਦੇਵਿਓ, ਗੁਣ ਗੋਬਿੰਦ ਗਾਇਓ ਨਹੀਂ, ਤੇ ਬੜਾ ਸਪਸ਼ਟ ਹੈ, ਜਨਮ ਅਕਾਰਥ ਕੀਨ। ਅਕਾਰਥ ਦਾ ਮਤਲਬ ਕੀ, ਵਿਅਰਥ, ਤੇਰਾ ਜੀਵਨ ਵਿਅਰਥ ਚਲਾ ਗਿਆ। ਜੇ ਤੂੰ ਜ਼ਿੰਦਗੀ ਦੇਣ ਵਾਲੇ, ਜੀਵਨ ਦੇਣ ਵਾਲੇ ਵਾਹਿਗੁਰੂ ਪਰਮਾਤਮਾ ਨੂੰ ਯਾਦ ਨਹੀਂ ਕੀਤਾ, ਕਿਉਂਕਿ ਫਰੀਦਾ ਜੇ 100 ਵਰਿਆਂ ਜੀਵਨਾ, ਮਹਾਰਾਜ ਆਖਦੇ ਨੇ ਕੀ ਹੋਇਆ, 100 ਸਾਲ ਆਪਾਂ ਜ਼ਿੰਦਗੀ ਜਿਉਣੀ ਨਹੀਂ। ਮੇਰੀ ਬੇਨਤੀ, ਮਾਤਾ ਜੀ ਨੇ ਜੀਵਨ ਜਿਉਇਆ, ਉਹਨਾਂ ਨੇ ਆਪਣੇ ਜੀਵਨ ਨੂੰ, ਜਿਵੇਂ ਬਾਬਾ ਹਰਨਾਮ ਸਿੰਘ ਜੀ ਗੱਲ ਕਰਕੇ ਗਏ ਨੇ, ਆਪਣੇ ਜੀਵਨ ਨੂੰ ਸਫਲਾਇਆ। ਮੇਰੀ ਬੇਨਤੀ, ਜੇ ਜੁਗ ਚਾਰੀ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀ ਹੈ, ਨਾਲ ਚਲੇ ਸਭ ਕੋਈ, ਚੰਗਾ ਨਾਉ ਰਖਾਇਕ ਹੈ, ਜਸ ਕੀਰਤ ਜਗ ਲੇ। ਪਰ ਨਾਲ ਹੀ ਆਖ ਦਿੱਤਾ, ਜੇ ਤਿਸ ਨਜ਼ਰ ਨਾ ਆਵਈ ਤਾਂ ਵਾਤ ਨਾ ਪੁੱਛੈ ਕਿ ਕੀਟਾਂ ਅੰਦਰ ਕੀਟ ਕਰ, ਦੋਸੀ ਦੋਸ ਧਰੇ, ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆਂ ਗੁਣ ਦੇ। ਮੇਰੀ ਬੇਨਤੀ, ਕੋਈ ਵੀ ਸਲੋਕ, ਕੋਈ ਵੀ ਸ਼ਬਦ ਪੜ੍ਹ ਕੇ ਵੇਖ ਲਓ, ਜਿੱਥੇ ਕਿਹਾ ਨਾ ਆਏ ਹਾਂ ਤੇ ਚਲੇ ਜਾਣਾ, ਉੱਥੇ ਨਾਲ ਹੀ ਇਸ਼ਾਰਾ ਕਰ ਦਿੱਤਾ ਹੈ ਕਾਹਦੇ ਵਾਸਤੇ ਆਏ, ਕੀ ਕਰਨਾ ਸੀ ਇਸ ਮਨੁੱਖਾ ਜੀਵਨ ਨੂੰ ਪ੍ਰਾਪਤ ਕਰਕੇ। ਮੈਂ ਫਿਰ ਬਚਨ ਦੁਹਰਾਉਣ ਲੱਗਾ, ਜਿੱਥੇ ਆਖਿਆ ਨਾ ਜੋ ਆਇਆ ਸੋ ਚੱਲ ਸੀ, ਸਭ ਕੋਈ ਆਈ ਵਾਰੀ ਹੈ। ਫਿਰ ਅੱਗੇ ਕੀ ਹੈ, ਆ ਭਾਈ ਸਾਹਿਬ ਹੁਣੇ ਸਾਨੂੰ ਯਾਦ ਕਰਾ ਕੇ ਗਏ ਨੇ, ਜਿਸ ਕੇ ਜੀ ਪ੍ਰਾਨ ਹੈ ਕਿਉਂ ਸਾਹਿਬ ਮਨੋ ਵਿਸਾਰੀਐ, ਜਿਨ੍ਹੇ ਸਾਡੇ ਅੰਦਰ ਪ੍ਰਾਨ ਪਾਏ ਨੇ। ਤੇ ਮੇਰੀ ਬੇਨਤੀ, ਜੋਤ ਨਿਕਲ ਜਾਵੇ, ਪ੍ਰਾਨ ਨਿਕਲ ਜਾਣ, ਬਾਕੀ ਰਿਸ਼ਤਿਆਂ ਦੀ ਗੱਲ ਨਹੀਂ, ਚਾਚੇ ਤਾਏ ਬਾਬੇ ਪੋਤਰੇ ਜਾਂ ਭਰਾ ਜਾਂ ਭੈਣਾਂ, ਗੱਲ ਉਹਨਾਂ ਦੀ ਨਹੀਂ ਕੀਤੀ। ਬਾਰੀ ਅੰਦਰ ਗੱਲ ਉਹਨਾਂ ਦੀ ਕੀਤੀ ਗਈ ਹੈ ਜਿਨ੍ਹਾਂ ਨੇ ਸਾਧ ਸੰਗਤ ਸਭ ਤੋਂ ਨੇੜੇ ਰਿਸ਼ਤੇ ਦੇ ਨਾਲ ਆਪਣਾ ਜੀਵਨ ਬਤੀਤ ਕੀਤਾ, ਤੇ ਜਿਨ੍ਹੇ ਇਹ ਪ੍ਰਣ ਕੀਤਾ ਹਰ ਦੁੱਖ ਤੇ ਸੁੱਖ ਦੇ ਅੰਦਰ ਅਸੀਂ ਇੱਕ ਦੂਜੇ ਦੇ ਭਾਈਵਾਲ ਹੋਵਾਂਗੇ। ਮੈਂ ਬੇਨਤੀ ਕਰਾਂ, ਗੁਰਬਾਣੀ ਦੇ ਬਚਨ ਨੇ ਜਿੱਥੇ ਇਹ ਆਖਿਆ ਨਾ, ਕੋਈ ਜਾਣੇ ਕਵਨ ਇਹਾਂ ਜਗ ਨੀਤ, ਜਿਸ ਹੋਏ ਕਿਰਪਾਲ ਸੋਈ ਬਿਦ ਬੂਝੈ ਤਾਂ ਕੀ ਨਿਰਮਲ ਰੀਤ। ਤੇ ਅੱਗੇ ਦੇਖਿਓ, 8 ਰਿਸ਼ਤਿਆਂ ਦੀ ਗੱਲ ਕੀਤੀ, ਮਾਤ ਪਿਤਾ ਬੰਤਾ ਸੁਤ ਬੰਧਪ ਇਸ਼ਟ ਨੀਤ ਅਰ ਭਾਈ, ਗਿਣ ਲੋ ਇਹ 8 ਰਿਸ਼ਤੇ ਨੇ, ਮਾਤ ਪਿਤਾ
ਬੰਤਾ ਸੁਤਬੰਧਪ ਇਸ਼ਟ ਨੀਤ ਅਰ ਭਾਈ ਪੂਰਵ ਜਨਮ ਪਹਿਲਾਂ ਕਹਿੰਦੇ ਸੀ ਮਾਮਾ ਚਾਚਾ ਬਾਪੂ ਪ੍ਰਾਣ ਨਿਕਲ ਗਏ ਤੇ ਫੋਨ ਆਉਂਦੇ ਨੇ ਕਦੋਂ ਕੱਢਣਾ ਜੇ ਘਰੋਂ ਮੈਂ ਫਲਾਣੀ ਜਗ੍ਹਾ ਜਾਣਾ ਹੈ ਜਰਾ ਜਲਦੀ ਕਰ ਲਓ ਮੇਰੀ ਬੇਨਤੀ ਤੇ ਕਈ ਕਹਿਣਗੇ ਹੁਣ ਮਿੱਟੀ ਇਹਨੂੰ ਘਰ ਰੱਖਣ ਦਾ ਕੀ ਲਾਭ ਹੈ ਫਿਰ ਧਿਆਨ ਦੇਵਿਓ ਕਹਿਣਗੇ ਬੜਿਆ ਜ਼ੋਰ ਦੇ ਕੇ ਮਿੱਟੀ ਮਿੱਟੀ ਨਾਲ ਹੁਣ ਕਹਿੰਦਾ ਸੰਬੰਧ ਬਸ ਮਹਾਰਾਜ ਨੇ ਪਾਵਨ ਬਾਣੀ ਦੇ ਅੰਦਰ ਕਿਰਪਾ ਕੀਤੀ ਕਿਸੇ ਨੇ ਖਾਕ ਕਰ ਦਿੱਤਾ ਕਿਸੇ ਨੇ ਮਿੱਟੀ ਵਿੱਚ ਦਬਾ ਦਿੱਤਾ ਕਿਉਂਕਿ ਇੱਕ ਸਾਧਨ ਹੈ ਨਾ ਬਾਬੇ ਨਾਨਕ ਨੇ ਕਿਰਪਾ ਕੀਤੀ ਸਾੜਨਾ ਦਬਾਉਣਾ ਪਾਣੀ ਵਿੱਚ ਰੋੜਨਾ ਕੁਰਤੀਆਂ ਦੇ ਅੱਗੇ ਪਾ ਦੇਣਾ ਇਹ ਤਾਂ ਸਾਧਨ ਹੈ ਸਰੀਰ ਨੂੰ ਸੰਭਾਲਣ ਦੇ ਪਰ ਅਸਲ ਚੀਜ਼ ਕੀ ਹੈ ਅਸਲ ਗੱਲ ਕੀ ਹੈ ਮਰਨ ਤੋਂ ਬਾਅਦ ਕਿੱਥੇ ਗਿਆ ਕਿਸੇ ਨੂੰ ਕੋਈ ਪਤਾ ਨਹੀਂ ਮਰਨ ਤੋਂ ਬਾਅਦ ਜਾਣ ਵਾਲਾ ਕਿੱਥੇ ਗਿਆ ਕਿਸੇ ਨੂੰ ਕੋਈ ਪਤਾ ਨਹੀਂ ਬਾਬੇ ਨਾਨਕ ਨੇ ਜ਼ਿਕਰ ਕੀਤਾ ਇੱਕ ਦਰਜੈ ਇੱਕ ਦਬੀਆਂ ਇੱਕ ਨਾ ਕੁੱਤੇ ਖਾਏ ਇੱਕ ਪਾਣੀ ਵਿੱਚ ਉਸੱਟੀਆਂ ਇੱਕ ਪੀ ਫਿਰ ਹਸਨ ਪਾਏ ਇਹ ਤਾਂ ਸਾਧਨ ਹੈ ਕਿਸੇ ਨੇ ਸਾੜ ਦਿੱਤਾ ਕਿਸੇ ਨੇ ਦਬਾ ਦਿੱਤਾ ਕਿਸੇ ਨੇ ਕੁੱਤੇ ਅੱਗੇ ਪਾ ਦਿੱਤਾ ਕਿਸੇ ਨੇ ਖੂਹ ਦੇ ਕਿਨਾਰੇ ਰੱਖ ਦਿੱਤਾ ਸਰੀਰ ਨੂੰ ਦਹੀਂ ਤੇ ਤੇਲ ਲਾ ਕੇ ਪਾਰਸੀ ਲੋਕ ਕੀ ਕਰਦੇ ਪਾਰਸੀ ਲੋਕ ਸਰੀਰ ਨੂੰ ਦਹੀਂ ਤੇਲ ਲਾ ਦੇਣਗੇ ਕਾਂ ਕੁੱਤੇ ਜਿਹੜੇ ਜੋ ਖਾਣਗੇ ਸਰੀਰ ਨੂੰ ਹੱਡੀਆਂ ਖੂਹ ਵਿੱਚ ਡਿੱਗ ਪੈਣਗੇ ਮਹਾਰਾਜ ਕਿਰਪਾ ਕਰਦੇ ਨੇ ਇੱਕ ਦਰਜੈ ਇੱਕ ਦਬੀਆਂ ਇੱਕ ਨਾ ਕੁੱਤੇ ਖਾਏ ਇੱਕ ਪਾਣੀ ਵਿੱਚ ਉਸੱਟੀਆਂ ਇੱਕ ਪੀ ਫਿਰ ਹੱਸਣ ਪਾਏ ਪਰ ਅਸਲ ਗੱਲ ਕੀ ਨਾਨਕ ਏਵ ਨਾ ਜਾਪਈ ਸੇ ਕਿੱਥੇ ਜਾਏ ਸਮਾਏ ਜਾਣ ਵਾਲਾ ਕਿੱਥੇ ਗਿਆ ਕਿਸੇ ਨੂੰ ਕੋਈ ਪਤਾ ਨਹੀਂ ਜਾਣ ਵਾਲਾ ਕਿੱਥੇ ਗਿਆ ਭਾਈ ਸਾਹਿਬ ਜੀ ਕੀਰਤਨ ਵਿੱਚ ਇਸ਼ਾਰਾ ਕਰ ਗਏ ਨੇ ਵੀ ਆਪਾਂ ਕਹਿੰਦੇ ਪਤਾ ਨਹੀਂ ਕਿਵੇਂ ਮੌਤ ਆਵੇਗੀ ਕਿਵੇਂ ਸਾਡੇ ਨਾਲ ਕੀ ਹੋਵੇਗਾ ਪਰ ਮਹਾਰਾਜ ਨੇ ਫੈਸਲਾ ਦਿੱਤਾ ਕਿਆ ਜਾਣਾ ਕਿ ਮਰੇਗੇ ਕੈਸਾ ਮਰਨਾ ਹੋਏ ਜੇਕਰ ਸਾਹਿਬ ਮਨੋ ਨਾ ਵਿਸਰੈ ਤਾਂ ਸਹਿਲਾ ਮਰਨਾ ਹੋਏ ਕਿਉਂਕਿ ਦੋ ਕੈਟਾਗਰੀਆਂ ਇੱਕ ਸਾਡੀਆਂ ਸੰਸਾਰਿਕ ਜੀਵਨ ਹਰ ਕੇ ਸੇਵਕ ਜੋ ਹਰ ਪਾਏ ਤਿੰਨ ਕੀ ਕਥਾ ਨਿਰਾਰੀ ਰੇ ਆਵੇ ਨਾ ਜਾਹੇ ਨਾ ਕਬ ਹੂੰ ਮਰਤੇ ਕਿਉਂ ਪਾਰ ਬ੍ਰਹਮ ਸੰਗਾਰੀ ਰੇ ਉਹ ਸੇਵਕ ਰੱਬ ਦੇ ਸੰਗੀ ਬਣ ਗਏ ਨਾ ਆਉਂਦੇ ਨੇ ਨਾ ਜਾਂਦੇ ਨੇ ਤੇ ਬੜੇ ਦਾਅਵੇ ਨਾਲ ਜਿਵੇਂ ਆਪਾਂ ਸੰਸਾਰੀ ਗੱਲਾਂ ਦਾ ਦਾਅਵਾ ਕਰਦੇ ਹਾਂ ਵੀ ਮੈਂ ਇਉਂ ਕਰ ਦਿਆਂਗਾ ਮੈਂ ਆਹ ਨਹੀਂ ਹੋਣ ਦੇਵਾਂਗਾ ਭਗਤ ਜਨ ਸੇਵਕ ਜਨ ਆਖਦੇ ਨੇ ਬਹੁਰ ਹਮ ਕਾਹੇ ਆਵੇਂਗੇ ਆਵਨ ਜਾਣਾ ਹੁਕਮ ਤਿਸੇ ਕਾ ਹੁਕਮੈ ਬੁੱਝ ਸਮਾਵਾਂਗੇ ਮੈਂ ਨਹੀਂ ਆਉਣਾ ਦੁਬਾਰਾ ਸੰਸਾਰ ਦੇ ਅੰਦਰ ਕਿਉਂ ਅਬ ਕੈਸੇ ਮਰੂ ਮਰਨ ਮਨ ਮਾਨਿਆ ਮਰ ਮਰ ਜਾਤੇ ਜਿਨ ਰਾਮ ਨਾ ਜਾਣਿਆ ਮਹਾਰਾਜ ਨੇ ਬਾਣੀ ਦੇ ਅੰਦਰ ਕਿਰਪਾ ਕੀਤੀ ਮੈਂ ਨਹੀਂ ਮਰਨਾ ਕਿਉਂਕਿ ਮਰੇਗਾ ਸੰਸਾਰ ਮੇਰੇ ਉੱਤੇ ਅਕਾਲ ਪੁਰਖ ਦੀ ਕਿਰਪਾ ਹੋ ਗਈ ਤੇ ਮੈਂ ਬੇਨਤੀ ਕਰ ਰਿਹਾ ਸੀ ਜਿਹਨੇ ਸਾਨੂੰ ਇਹ ਜਿੰਦ ਦਿੱਤੀ ਜਿਹਨੇ ਸਾਨੂੰ ਪ੍ਰਾਣ ਦਿੱਤੇ ਨੇ ਪ੍ਰਾਣਾ ਕਰਕੇ ਸਤਿਕਾਰ ਹੈ ਤੇ ਉਹ ਵਾਹਿਗੁਰੂ ਪਰਮਾਤਮਾ ਨੂੰ ਜੀਵਨ ਦੇ ਅੰਦਰ ਚੇਤੇ ਕਰਨਾ ਵੇਖੋ ਪੜ੍ਹੋ ਸ਼ਬਦ ਕੋਈ ਵੀ ਜੋ ਉਪਜਿਓ ਸੋ ਬਿਨਸ ਹੈ ਪਰ ਉਹ ਆਜ ਕੇ ਕਾਲ ਕੀ ਇੱਥੇ ਬਸ ਕਰ ਦਿੱਤੀ ਨਹੀਂ ਨਾਨਕ ਹਰ ਗੁਣ ਗਾਏ ਲੇ ਸ਼ਾਰ ਸਗਲ ਜੰਜਾਲ ਮੈਂ ਬੇਨਤੀ ਕਰਾਂ ਹਰ ਗੱਲ ਦੇ ਕਰਨ ਤੋਂ ਬਾਅਦ ਸਾਡੇ ਸਾਹਮਣੇ ਰਿਜ਼ਲਟ ਵੀ ਦਿੱਤਾ ਮਹਾਰਾਜ ਨੇ ਕੇਵਲ ਸਾਨੂੰ ਇਹ ਨਹੀਂ ਕਿਹਾ ਤੁਸੀਂ ਆਏ ਹੋ ਚਲੇ ਜਾਣਾ ਨਹੀਂ
ਆਏ ਹਾਂ, ਜਾਣਾ ਹੈ, ਪਰ ਜਾਣ ਤੋਂ ਪਹਿਲਾਂ ਅਸੀਂ ਕਰਨਾ ਕੀ? ਮੈਂ ਵਿਚਾਰਿਆਂ ਨੂੰ ਸੰਕੋਚਣਾ, ਕਿਉਂਕਿ ਸਮੇਂ ਦੀ ਹੱਦ ਹੈ ਤੇ ਸਮੇਂ ਦੇ ਵਿੱਚ ਰਹਿਣਾ ਸਾਡਾ ਫਰਜ਼ ਬਣਦਾ। ਭਾਈ ਸਾਹਿਬ ਦਾ ਇੱਕ ਕਵਿਤ ਤੁਹਾਡੇ ਨਾਲ ਮੈਂ ਸਾਂਝਾ ਕਰਨ ਲੱਗਾ। ਭਾਈ ਸਾਹਿਬ ਜੀ ਨੇ ਤਿੰਨ ਉਦਾਹਰਨਾਂ ਦਿੱਤੀਆਂ ਨੇ ਸਾਡੇ ਜੀਵਨ ਦੇ ਵਿੱਚੋਂ। ਮੈਂ ਬੇਨਤੀ ਕਰਾਂ, ਗੁਰੂ ਮਹਾਰਾਜ ਨੇ ਬੜਾ ਪਰਉਪਕਾਰ ਕੀਤਾ, ਉਦਾਹਰਨ ਐਗਜ਼ਾਮਪਲ ਬਾਹਰ ਦੀ ਕੋਈ ਨਹੀਂ, ਸਾਡੇ ਜੀਵਨ ਨਾਲ ਸੰਬੰਧਿਤ ਜਿਹੜੀਆਂ ਸੰਸਾਰ ਦੇ ਵਿੱਚ ਵਿਚਰਦੀਆਂ ਸਾਡੇ ਨਾਲ ਘਟਦੀਆਂ ਨੇ ਉਹ ਗੱਲਾਂ ਕੀਤੀਆਂ ਤੇ ਬੜੇ ਸੌਖੇ ਢੰਗ ਨਾਲ ਸਾਨੂੰ ਸਮਝਾਇਆ। ਪਹਿਲਾ ਜਿਹੜਾ ਪ੍ਰਮਾਣ ਭਾਈ ਸਾਹਿਬ ਨੇ ਦਿੱਤਾ ਹੈ, ਉਦਾਹਰਨ ਦਿੱਤੀ ਹੈ, ਉਸ ਵਿੱਚ ਕਿਹਾ ਹੈ ਕਿ ਪੇਕਿਆਂ ਦੇ ਘਰ ਵਿੱਚ ਬੱਚੀ ਹੈ, ਸਾਰਾ ਪਰਿਵਾਰ ਉਹਦਾ ਸਤਿਕਾਰ ਕਰਦਾ ਹੈ, ਸਾਰੇ ਉਹਨੂੰ ਜੀ ਜੀ ਕਰਦੇ ਨੇ, ਲਾਗਾਉਂਦੇ ਨੇ, ਲਾਡ ਕਰਦੇ ਨੇ, ਪਰ ਉਹੋ ਹੀ ਬੱਚੀ ਵਿਆਹ ਤੋਂ ਬਾਅਦ ਸਹੁਰਿਆਂ ਦੇ ਘਰ ਵਿੱਚ ਚਲੀ ਜਾਵੇ। ਇੱਥੇ ਮੈਂ ਇੱਕ ਗੱਲ ਆਪ ਜੀ ਦੇ ਨਾਲ ਸਾਂਝੀ ਕਰਨ ਲੱਗਾ। ਆਮ ਤੌਰ 'ਤੇ ਸਤਸੰਗ ਸਹੁਰਿਆਂ ਨੂੰ ਨਿੰਦਿਆ ਜਾਂਦਾ ਹੈ ਅਤੇ ਬੱਚੀਆਂ ਨੂੰ ਜਿਹੜਾ ਹੈ ਨਾ ਉਹਨਾਂ ਦੇ ਸੰਬੰਧ ਵਿੱਚ ਕਿਹਾ ਜਾਂਦਾ ਵੀ ਸਹੁਰਿਆਂ ਦੇ ਘਰ ਵਿੱਚ ਉਹਨਾਂ ਦਾ ਮਾਣ ਨਹੀਂ। ਗਾਣਿਆਂ ਵਿੱਚ ਵੀ ਇਹੋ ਕੁਝ, ਸਟੇਜਾਂ ਤੋਂ ਵੀ ਇਹੋ ਕੁਝ ਹੀ ਪ੍ਰਚਾਰਿਆ ਜਾ ਰਿਹਾ, ਪਰ ਜਦੋਂ ਗੁਰਬਾਣੀ ਗੁਰੂ ਨੂੰ ਪੜ੍ਹਦੇ ਹਾਂ ਮਹਾਰਾਜ ਕਹਿੰਦੇ ਨੇ ਨਹੀਂ, ਜਿਹੜੀ ਬੱਚੀ ਪੇਕਿਆਂ ਦੇ ਘਰ ਵਿੱਚ ਵੀ ਮਾਣ ਪ੍ਰਾਪਤ ਕਰਦੀ ਨਾ ਉਹਨੂੰ ਸਹੁਰਿਆਂ ਦੇ ਘਰ ਵਿੱਚ ਵੀ ਮਾਣ ਮਿਲਦਾ, ਪਰ ਸ਼ਰਤ ਇਹ ਹੈ ਕਿ ਉਹ ਬੱਚੀ ਪੇਕਿਆਂ ਦੇ ਘਰ ਵਿੱਚੋਂ ਤੁਰਨ ਲੱਗਿਆ ਉਹ ਗੁਣ ਆਪਣੇ ਨਾਲ ਲੈ ਕੇ ਜਾਵੇ ਜਿਹੜੇ ਗੁਣ ਸਹੁਰਿਆਂ ਦੇ ਘਰ ਵਿੱਚ ਵਰਤੇ ਜਾਣ। ਤੇ ਮੇਰੀ ਬੇਨਤੀ, ਇੱਕ ਸੁਚੱਜੀ ਮਾਂ ਬੱਚੀ ਨੂੰ ਜੀਵਨ ਦੇ ਆਰੰਭ ਤੋਂ ਇਹ ਕਹਿੰਦੀ ਹੈ ਵੀ ਪੁੱਤਰ ਸਿੱਖ ਲੈ, ਅੱਗੇ ਜਾ ਕੇ ਤੇਰੇ ਕੰਮ ਆਵੇਗਾ, ਆ ਇੱਥੇ ਸਿੱਖ ਲੈ, ਹਰ ਗੁਣ ਤੇਰੇ ਕੰਮ ਆਵੇਗਾ। ਸੁਚੱਜੀ ਮਾਂ ਇਹ ਗੱਲ ਕਹਿੰਦੀ ਕਹਿੰਦੀ ਵੀ ਜੇ ਤੂੰ ਨਾ ਸਿੱਖਿਆ ਕੇਵਲ ਵਾਹਿਗੁਰੂ ਪਰਮਾਤਮਾ ਅਪੁੱਲ ਹੈ ਜਾਂ ਗੁਰੂ ਅਪੁੱਲ ਹੈ, ਜਿਹੜਾ ਵਾਹਿਗੁਰੂ ਪਰਮਾਤਮਾ ਦੇ ਨਾਲ ਜੁੜਿਆ ਹੋਇਆ ਤੇ ਜਿਹੜੇ ਰੱਬ ਦੇ ਪਿਆਰੇ ਰੱਬ ਨਾਲ ਜੁੜ ਜਾਂਦੇ ਨੇ ਉਹਨਾਂ ਬਾਰੇ ਵੀ ਬਾਣੀ ਨੇ ਕਥਨ ਕੀਤਾ ਹੈ, ਉਹ ਧਨਵੰਤ ਕੁਲਵੰਤ ਪਤਵੰਤ ਜੀਵਨ ਮੁਕਤ ਜਿਸ ਰਿਧਰ ਭਗਵੰਤ, ਧਨ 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 ਜਨ ਆਇਆ ਜਿਸ ਪ੍ਰਸਾਦ ਸਭ ਜਗਤ ਤਰਾਇਆ, ਜਨ ਆਵਨ ਕਾ ਇਹੀ ਸੁਆਓ, ਜਨ ਕੈ ਸੰਗ ਚਿਤ ਆਵੈ ਨਾਓ, ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕਉ ਸਦਾ ਨਮਸਕਾਰ। ਵਾਹਿਗੁਰੂ ਪਰਮਾਤਮਾ ਕਿਰਪਾ ਕਰੇ, ਆਪਾਂ ਜਿੰਨੇ ਵੀ ਅਰਦਾਸ ਸਮਾਗਮ ਦੇ ਅੰਦਰ ਜੁੜੇ ਹਾਂ ਸਤਸੰਗ, ਜੇ ਸਾਡਾ ਧਿਆਨ ਵਾਹਿਗੁਰੂ ਵੱਲ ਹੈ, ਜੇ ਸਾਡਾ ਧਿਆਨ ਗੁਰੂ ਵੱਲ ਹੈ ਮੁਬਾਰਕ, ਤੇ ਜੇ ਨਹੀਂ ਤੇ ਭਾਈ ਆਪਾਂ ਜੋ ਮਰਜ਼ੀ ਦੁਨੀਆਂ ਦੇ ਅੰਦਰ ਬਣ ਜਾਈਏ ਗੁਰਬਾਣੀ ਦੇ ਕਥਨ ਮੁਤਾਬਕ। ਮੈਂ ਕਈ ਵਾਰੀ ਬੇਨਤੀ ਕਰਿਆ ਕਰਦਾ, ਰਾਵਣ ਆਇਆ ਚਲਾ ਗਿਆ, ਦੁਰਯੋਧਨ ਆਇਆ ਚਲਾ ਗਿਆ, ਪਰ ਉਹਨਾਂ ਦੇ ਨਾਂ ਬਾਣੀ ਵਿੱਚ ਕਿਉਂ? ਸਤਿਗੁਰਾਂ ਨੇ ਵਰਤੇ ਜਾਂ ਭਗਤਾਂ ਨੇ ਵਰਤੇ? ਫਿਰ ਸਮਝ ਆਉਂਦੀ ਕਿ ਮਹਾਰਾਜ ਨੇ ਸਾਡੇ ਵਰਗੇ ਭੁੱਲੜ ਲੋਕਾਂ ਨੂੰ ਸਮਝਾਇਆ ਕਿ ਜੇ ਰਾਵਣ ਵਰਗੇ ਇੰਨਾ ਕੁਝ ਬਣਾ ਕੇ ਕੁਝ ਨਹੀਂ ਲੈ ਗਏ, ਜੇ ਦੁਰਯੋਧਨ ਵਰਗੇ ਇੰਨਾ ਕੁਝ ਕਮਾ ਕੇ ਨਹੀਂ ਲਾਲ ਲੈ ਗਏ, ਤੇ ਪਿਆਰਿਆ ਚੇਤੇ ਰੱਖੀ, ਮੈਂ ਕੱਲ ਵੀ ਸ਼ਾਹਬਾਦ ਮਾਰਕੰਡੇ ਕਿਸੇ ਅੰਤਿਮ ਅਰਦਾਸ ਦੇ ਅੰਦਰ ਸ਼ਾਮਿਲ ਹੋਣ ਗਿਆ ਤੇ ਮੈਂ ਉੱਥੇ ਵੀ ਬੇਨਤੀ ਕੀਤੀ, ਵੇਖੋ ਜਿਹਨੂੰ ਰੱਬ ਨੇ ਅਕਲ ਨਹੀਂ ਦਿੱਤੀ, ਜਿਹਨੂੰ ਆਪਾਂ ਪਾਗਲ ਕਹਿੰਦੇ ਹਾਂ,
ਪਾਗਲ ਕਹਿੰਦੇ ਹਾਂ, ਮੂਰਖ ਕਹਿੰਦੇ, ਔਰ ਉਹਦੇ ਹੱਥ ਵਿੱਚ ਜੋ ਲੱਗੇ ਨਾ, ਜੋ ਵੀ ਲੱਗੇ, ਭਾਵੇਂ ਟੁੱਟਾ ਹੋਇਆ ਡੱਬਾ ਮਿਲ ਜਾਵੇ, ਭਾਵੇਂ ਟੁੱਟੇ ਛਿੱਤਰ ਮਿਲ ਜਾਣ, ਭਾਵੇਂ ਉਹਨੂੰ ਕੱਪੜੇ ਪਾਟੇ ਹੋਏ ਮਿਲ ਜਾਣ, ਸਾਰੇ ਇਕੱਠੇ ਆਪਣੇ ਆਲੇ ਦੁਆਲੇ ਕਰੀ ਜਾਵੇਗਾ, ਕੋਈ ਵੀ ਚੀਜ਼ ਮਿਲ ਜਾਵੇ। ਅਤੇ ਕਈ ਵਾਰੀ ਆਪਾਂ ਤਰਸ ਕਰਦੇ ਹਾਂ, ਤਰਸ ਵਿੱਚ ਆ ਕੇ ਕਹਿੰਦਾ ਵੇਖੋ ਇਹਨੂੰ ਵਿਚਾਰੇ ਨੂੰ ਪਤਾ ਨਹੀਂ ਵੀ ਕੋਈ ਵੀ ਚੀਜ਼ ਵਰਤੋਂ ਵਿੱਚ ਆਉਣ ਵਾਲੀ ਨਹੀਂ, ਅਤੇ ਇਹ ਆਪਣੇ ਆਲੇ ਦੁਆਲੇ ਐਵੇਂ ਇਕੱਠੀਆਂ ਕੀਤੀ ਜਾ ਰਿਹਾ। ਪਰ ਮੈਂ ਸਾਧ ਸੰਗਤ ਬੇਨਤੀ ਕਰਾਂ, ਗੁਰਬਾਣੀ ਗੁਰੂ ਨੂੰ ਆਧਾਰ ਬਣਾ ਕੇ ਜੀਵਨ ਦੇ ਅੰਦਰ ਵਿਚਰੀਏ, ਤੇ ਪਿਆਰਿਓ ਜੋ ਕੁਝ ਆਪਾਂ ਵੀ ਆਪਣੇ ਆਲੇ ਦੁਆਲੇ ਇਕੱਤਰ ਕੀਤਾ ਹੋਇਆ ਨਾ, ਜਾਣਾ ਸਾਡੇ ਨਾਲ ਵੀ ਕੋਈ ਮੇਰੀ ਬੇਨਤੀ, ਕਿਉਂਕਿ ਕਿਛ ਖਾਈਏ ਕਿਛ ਤਰ ਜਾਈਏ, ਕੁਛ ਖਾ ਲਓ ਵਰਤ ਲਓ ਤੇ ਕੁਝ ਜਮ੍ਹਾਂ ਕਰ ਲਓ। ਪਰ ਨਾਲ ਹੀ ਬਚਨ ਕੀਤਾ ਮਹਾਰਾਜ ਨੇ, ਜੇ ਬਹੁਤ ਦੁਨੀਆਂ ਆਈ ਹੈ, ਜੇ ਤੈਨੂੰ ਪਤਾ ਹੈ ਨਾ ਵੀ ਜੋ ਕੁਝ ਮੈਂ ਜਮ੍ਹਾਂ ਕਰ ਰਿਹਾ ਜਾਂ ਰੱਖਿਆ ਹੋਇਆ ਇਹਨੂੰ ਮੈਂ ਆ ਕੇ ਵਰਤਣਾ ਤੇ ਬੇਸ਼ੱਕ ਇਕੱਠਾ ਕੀਤੀ ਜਾ, ਕੋਈ ਇਤਰਾਜ਼ ਨਹੀਂ। ਪਰ ਮਹਾਰਾਜ ਕਹਿੰਦੇ ਨੇ ਕਿਛ ਖਾਈਏ ਕਿਛ ਤਰ ਜਾਈਏ, ਜੇ ਬਹੁਤ ਦੁਨੀਆਂ ਆਈ ਹੈ, ਅਸੀਂ ਸਮਾਜ ਅੰਦਰ ਵਿਚਰਨਾ। ਤੇ ਉਸਤਾਦ ਜੀ ਇੱਕ ਗੱਲ ਕਰਿਆ ਕਰਦੇ ਸਨ, ਉਹ ਕਹਿੰਦੇ ਸੀ ਸਿੱਖਾ ਨਿਤਨੇਮ ਕਰ, ਅੰਮ੍ਰਿਤ ਵੇਲੇ ਉੱਠ ਕੇ ਬਾਣੀ ਨਾਲ ਜੁੜ, ਸਿਮਰਨ ਕਰ ਤੇ ਆਪਣੀ ਨਿੱਜੀ ਅਰਦਾਸ, ਕਿਉਂਕਿ ਸਿੱਖ ਦੀ ਨਿੱਜੀ ਅਰਦਾਸ ਵੀ ਹੈ, ਇੱਕ ਹੈ ਸੰਗਤੀ ਅਰਦਾਸ ਜਿਹੜੀ ਆਪਾਂ ਸੰਗਤੀ ਤੌਰ ਤੇ ਕਰਦੇ ਹਾਂ, ਤੇ ਸਾਡੇ ਪ੍ਰਤੀ ਹੁਕਮ ਹੈ ਜਦੋਂ ਅਸੀਂ ਸਿਮਰਨ ਬੰਦਗੀ ਨਿਤਨੇਮ ਕਰਨਾ ਹੈ, ਤੇ ਨਿਤਨੇਮ ਕਰਨ ਤੋਂ ਬਾਅਦ ਵੀ ਅਰਦਾਸ ਕਰਨੀ ਹੈ। ਤੇ ਕਹਿੰਦੇ ਸੀ ਉਸਤਾਦ ਜੀ ਸਮਝਾਇਆ ਕਰਦੇ ਸਨ ਕਿ ਜਦੋਂ ਅਸੀਂ ਨਿਤਨੇਮ ਕਰੀਏ ਅਰਦਾਸ ਕਰੀਏ, ਤੇ ਅਰਦਾਸ ਵਿੱਚ ਕੀ ਆਖੀਏ, ਧਨ ਕਦੇ ਜੁੜੇ ਨਾ, ਧਿਆਨ ਦੇਵਿਓ, ਭੁੱਖਾ ਕੋਈ ਮੁੜੇ ਨਾ ਤੇ ਕੰਮ ਕੋਈ ਥੁੜੇ ਨਾ, ਇਹੋ ਕੁਝ ਚਾਹੀਦਾ ਨਾ, ਤਿੰਨ ਚੀਜ਼ਾਂ, ਧਨ ਕਦੇ ਜੁੜੇ ਨਾ, ਭੁੱਖਾ ਕੋਈ ਮੁੜੇ ਨਾ, ਕੰਮ ਕੋਈ ਥੁੜੇ ਨਾ, ਤੇ ਸਿੱਖਾ ਇਹ ਤੇਰੇ ਜੀਵਨ ਵਿੱਚ ਤਿੰਨ ਗੱਲਾਂ ਆ ਜਾਣ ਤੇ ਫਿਰ ਇਹ ਕੀ ਬਣ ਜਾਏਗਾ, ਰੁਜ਼ਗਾਰ। ਕਿਉਂਕਿ ਮਹਾਰਾਜ ਨੇ ਬਚਨ ਕੀਤਾ ਸੀ ਨਾ ਪੀਰ ਦੇ ਨਾਲ ਵੀ, ਸ਼ਾਹ ਦੌਲਾ ਦੇ ਨਾਲ ਜਦੋਂ ਕਸ਼ਮੀਰ ਦੇ ਅੰਦਰ ਗਏ, ਆ ਪੁੱਤਰ ਤੁਹਾਡੇ ਨਾਲ, ਔਰਤਾਂ ਤੁਹਾਡੇ ਨਾਲ, ਹਰ ਅਸ਼ਵਰਜ ਦਾ ਸਮਾਨ ਤੁਹਾਡੇ ਨਾਲ, ਪਰ ਕਾਰਨ ਤੁਸੀਂ ਫਿਰ ਆਪਣੇ ਆਪ ਨੂੰ ਪੀਰ ਤੇ ਖਵਾਈ ਜਾਂਦੇ ਹੋ, ਆਪਣੇ ਆਪ ਨੂੰ ਫਕੀਰ ਅਖਵਾਈ ਜਾਂਦੇ ਹੋ। ਤੇ ਬਾਬਾ ਜੀ ਨੇ ਉੱਤਰ ਦਿੱਤਾ ਸੀ ਮੇਰੀ ਪੀਰੀ ਦੇ ਮਾਲਕ ਨੇ, ਔਰਤ ਇਮਾਨ ਪੁੱਤਰ ਨਿਸ਼ਾਨ ਦੌਲਤ ਗੁਜ਼ਰਾਨ, ਇਹ ਜੇ ਸਾਡੇ ਜੀਵਨ ਦਾ ਨਿਸ਼ਾਨਾ ਬਣ ਜਾਏ ਤੇ ਪਿਆਰਿਓ ਅਸੀਂ ਜ਼ਿੰਦਗੀ ਦਾ ਪ੍ਰਯੋਜਨ ਸਮਝ ਸਕਦੇ ਹਾਂ। ਆਪ ਗੁਰੂ ਚਰਨਾਂ ਅੰਦਰ ਅਰਦਾਸ ਕਰੀਏ ਆਪਣੀ ਨਿੱਜੀ, ਕਿ ਜੋ ਕੁਝ ਵੀ ਅਸੀਂ ਜੀਵਨ ਦੇ ਅੰਦਰ ਕਰ ਰਹੇ ਹਾਂ ਉਸ ਦੇ ਨਾਲ ਰੱਬ ਦੀ ਯਾਦ ਬਾਣੀ ਸਾਡੇ ਜੀਵਨ ਦਾ ਅੰਗ ਬਣ ਜਾਵੇ, ਤੇ ਫਿਰ ਕੀ ਹੋਵੇਗਾ, ਪਾਛੇ ਜੋ ਬੀਤੀ ਸੋ ਬੀਤੀ, ਅੱਗੇ ਸੋ ਚਲੋ ਨੰਦ ਲਾਲਾ। ਭਾਈ ਨੰਦ ਲਾਲ ਜੀ ਆਖਦੇ ਨੇ ਪਿਛਲੀ ਨੂੰ ਯਾਦ ਨਾ ਕਰ, ਉਹ ਬੀਤ ਗਈ, ਪਰ ਜਿਹੜੀ ਅਗਲੀ ਆਉਣ ਵਾਲੀ ਨਾ ਉਹਨੂੰ ਸੰਭਾਲ, ਉਹਨੂੰ ਸੰਭਾਲ ਲੈ, ਪਿਛਲਾ ਤੇਰਾ ਕੀ ਹੈ, ਕਿਉਂਕਿ ਅਜ਼ਾਮ ਅਲ ਗਨਕਾ ਦੀ ਗੱਲ ਆਪਾਂ ਪੜ੍ਹਦੇ ਹਾਂ, ਪਰ ਜਿਹੜਾ ਅਗਲਾ ਆਉਣ ਵਾਲਾ ਹੈ ਨਾ ਉਹਨੂੰ ਧਿਆਨ ਵਿੱਚ ਰੱਖ, ਪਾਛੇ ਜੋ ਬੀਤੀ ਸੋ ਬੀਤੀ, ਅੱਗੇ ਸੋ ਚਲੋ ਨੰਦ ਲਾਲਾ। ਜਿੱਥੇ ਆਪਾਂ ਸਤਿਕਾਰਯੋਗ ਮਾਤਾ ਜੀ ਦੇ ਅੰਤਮ ਅਰਦਾਸ ਵਿੱਚ ਸਾਧ ਸੰਗਤ ਵਾਹਿਗੁਰੂ ਦੀ ਕਿਰਪਾ ਮੰਗਣੀ ਹੈ ਕਿ ਮਹਾਰਾਜ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ। ਜਿੰਨੇ ਵੀ ਆਪਾਂ ਸੰਗਤੀ ਤੌਰ ਤੇ ਜੁੜੇ ਹਾਂ, ਆਪਾਂ ਵੀ ਅਰਦਾਸ ਕਰੀਏ ਸਤਿਗੁਰੂ ਸਾਡੇ ਉੱਤੇ ਵੀ ਕਿਰਪਾ ਕਰਿਓ, ਜਿਹੜੀ ਬੀਤ ਗਈ ਬੀਤ ਗਈ, ਪਰ ਆਉਣ ਵਾਲੀ ਤੁਹਾਡੇ ਚਰਨਾਂ ਦੇ ਨਾਲ ਜੁੜ ਕੇ
ਬਾਣੀ ਦੇ ਨਾਲ ਜੁੜ ਕੇ ਸਾਡੀ ਬਤੀਤ ਹੋ ਜਾਵੇ, ਲੋਕ ਨਾਲ ਪ੍ਰਲੋਕ ਸੌਰੇਗਾ। ਇੰਨੇ ਕੁ ਬਚਨ ਸਤਿਗੁਰਾਂ ਦੀ ਪਾਵਨ ਬਾਣੀ ਦੇ ਆਧਾਰ ਤੇ ਆਪ ਜੀ ਦੇ ਨਾਲ ਸਾਂਝੇ ਕਰਦਾ ਹੋਇਆ ਵਿਚਾਰਾਂ ਨੂੰ ਸੰਕੋਚਦਾ ਹਾਂ ਜੀ। ਧੰਨਵਾਦ ਸਤਿਗੁਰਾਂ ਦਾ, ਪਰਿਵਾਰ ਦਾ, ਖਾਸ ਤੌਰ ਤੇ ਉਹਨਾਂ ਬੱਚਿਆਂ ਦਾ ਜਿਹੜੇ ਸਾਡੇ ਪਰਿਵਾਰ ਦੇ ਮੈਂਬਰ ਨੇ, ਕਿਉਂਕਿ ਉਹ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਅੰਦਰ ਸੇਵਾ ਨਿਭਾਉਂਦੇ ਨੇ। ਵੀਰ ਬਲਵਿੰਦਰ ਸਿੰਘ ਹੋਰੀ ਉਹਨਾਂ ਨੇ ਹੁਕਮ ਲਾਇਆ, ਆਪ ਸੰਗਤਾਂ ਦੇ ਦਰਸ਼ਨ ਕਰਨ ਦਾ ਇਹ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ। ਮਾਤਾ ਜੀ ਵਾਸਤੇ ਆਪਾਂ ਨੇ ਅਰਦਾਸ ਕਰਨੀ, ਭੁੱਲਾਂ ਚੁੱਕਾਂ ਦੀ ਖਿਮਾ ਜੀ, ਸਭਨਾਂ ਦਾ ਧੰਨਵਾਦ। ਆਓ ਆਨੰਦ ਸਾਹਿਬ ਦਾ ਪਾਠ ਆਪਾਂ ਰਲ ਕੇ ਕਰੀਏ ਤੇ ਉਪਰੰਤ ਗੁਰੂ ਚਰਨਾਂ ਦੇ ਅੰਦਰ ਅਰਦਾਸ ਕੀਤੀ ਜਾਵੇਗੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਦਾਦ ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਕਹਿ ਨਾਨਕ ਆਨੰਦ ਹੋਵਾ, ਸਤਿਗੁਰੂ ਮੈਂ ਪਾਇਆ। ਹਰ ਨਾਲ ਰੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉਂ ਮਨੋ ਵਿਸਾਰੇ। ਸਾਚੇ ਸਾਹਿਬਾ ਕਿਆ ਨਾਹੀ ਕਰ ਤੇਰਾ, ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰ ਤੇਰਾ, ਕਹਿ ਨਾਨਕ ਸੁਣੋ ਸੰਤੋ, ਸ਼ਬਦ ਤਰੋ ਪਿਆਰੋ, ਸੱਚਾ ਨਾਮ ਮੇਰਾ ਆਧਾਰੋ। ਪੰਚ ਦੋਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਕਹਿ ਨਾਨਕ ਤੈਂ ਸੁਖ ਹੋਵਾ, ਤਿਤ ਘਰ ਅਣ ਹੱਦ ਵਾਜੇ। ਆਨੰਦ ਸੁਣੋ ਵੱਡ ਭਾਗੀ ਹੋ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਪਰ ਪੂਰੇ। ਬਿਲਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਣ ਹੱਦ ਤੂਰੇ। ਸਲੋਕ ਪਵਨ ਗੁਰੂ ਪਾਣੀ ਪਿਤਾ, ਮਾਤਾ ਤਰਤ ਮਹਤ। ਦਿਵਸ ਰਾਤ ਦੋਏ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ, ਗਏ ਮਸ਼ਕਤ ਕਾਲ। ਨਾਨਕ ਤੇ ਮੁਖ ਉਜਲੇ, ਕੀਤੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ, ਇੱਕ ਓਅੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ ਵਾਰ, ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ, ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਏ ਸਹਾਏ, ਅਰਜਨ ਹਰਿ ਗੋਬਿੰਦਨੋ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈ ਹੈ ਜਿਸ ਡਿੱਠੇ ਸਭ ਦੁੱਖ ਜਾਏ, ਤੇਗ ਬਹਾਦਰ ਸਿਮਰ ਹੈ ਘਰ ਨਾ ਉਹਨੇ ਦਿਆਵੇ ਧਾਏ, ਸਭ ਥਾਈ ਹੋਏ ਸਹਾਏ, ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਸਭ ਥਾਈ ਹੋਏ ਸਹਾਏ, ਦਸਾਂ ਪਾਤਸ਼ਾਹੀਆਂ ਦੀ ਜੋਤ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰਕੇ ਖਾਲਸਾ ਜੀ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ ਦੇਖ ਕੇ ਅਡਿੱਠ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇ ਸੀਹ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਾਂ ਨਾਰਿਆਂ ਨੇ ਚਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿੰਨਾਂ ਦੀ ਕਮਾਈ ਦਾ ਧਿਆਨ ਧਰਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰਕੇ ਖਾਲਸਾ ਜੀ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਚੇਤਾਵੈ, ਚੇਤਾਵਣ ਕਾ ਸਦਕਾ ਸਰਬ ਸੁਖ ਹੋਵੈ, ਜਹਾਂ ਜਹਾਂ ਗੁਰੂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਿਸ਼ਿਆ ਰਹਿ, ਦੇਖ ਤੇਗ ਫਤਿਹ ਬਿਰਧ ਕੀ ਪੈਜ, ਪੰਥ ਕੀ ਜੀ ਸ੍ਰੀ ਸਾਹਿਬ ਜੀ ਸਹਾਇ, ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਪੁੰਗੇ, ਜੁਗ ਜੁਗ ਅਟਲ ਧਰਮ ਕਾ ਜੈਕਾਰ, ਖਾਲਸਾ ਜੀ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਾਦਾ ਰਾਖਾ, ਹੇ ਅਕਾਲ ਪੁਰਖ ਵਾਹਿਗੁਰੂ ਆਪਣੇ ਪੰਥ ਦੇ ਸਦਾ ਸਹਾਈ ਦਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ, ਗੁਰਧਾਮ ਤੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ, ਖਾਲਸਾ ਜੀ ਨੂੰ ਬਖਸ਼ੋ, ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਦਰਹੋਂ ਘਰੋਂ ਵਰਸੋਏ, ਪਹਾਨ ਤਪੀਸਰ ਰਾਜ ਜੋਗੀ, ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ, ਧੰਨ ਧੰਨ ਸ਼ਹੀਦ ਬਾਬਾ ਬਘੇਲ ਸਿੰਘ ਜੀ, ਧੰਨ ਧੰਨ ਸ਼ਹੀਦ ਬਾਬਾ ਅਮਰ ਸਿੰਘ ਜੀ, ਕਰਨ ਕਾਰਨ ਪਤ ਪਾਵਨ ਕਿਰਪਾ ਨਿਧਾਨ ਜਗਤ ਗੁਰੂ ਪਰਮੇਸ਼ਵਰ ਦੀਨਾ ਬੰਧੂ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀਆਂ ਦੀ ਪਰਮਾ ਵਾਕ ਅਨੁਸਾਰ ਆਪ ਜੀ ਦੇ ਦਰ ਘਰ ਦੇ ਸੇਵਕ ਮਾਤਾ ਮਹਿੰਦਰ ਕੌਰ ਆਪ ਜੀ ਦੇ ਸੱਦੇ ਤੇ ਕਾਲ ਚਲਾਣਾ ਕਰ ਗਏ ਸਨ ਪਾਤਸ਼ਾਹ ਜੀ, ਉਹਨਾਂ ਦੇ ਸਾਰੇ ਪਰਿਵਾਰ ਨੇ ਮਿਲਣਾ ਮਿਲਣਾ ਕਰਕੇ ਧੁਰਕੀ ਬਾਣੀ ਆਈ,
ਜਨ ਸਗਲੇ ਚਿੰਤ ਮਿਟਾਈ ਗਏ ਮਾਂ ਵਾਕਾਂ ਅਨੁਸਾਰ ਕਾਲੀ ਨੇ ਬਾਣੀ ਦੇ ਖੰਡ ਜਾਪ ਆਰੰਭ ਕਰਵਾਏ ਸਨ। ਕਿੰਤ ਪਿਤਾ ਹੋ ਜੀ ਬਖਸ਼ ਲੈਣਾ, ਵਿਛੜੀ ਹੋਈ ਰੂਹ ਨੂੰ ਆਪਣੇ ਚਰਣਾ ਕਮਲਾਂ ਨਿਵਾਸ ਬਖਸ਼ਣਾ, ਪਿਛੇ ਪਰਿਵਾਰ ਤੇ ਸਾਗ ਸੰਬੰਧੀਆਂ ਨੂੰ ਭਾਣਾ ਮਰਨ ਦੇ ਬਲ ਬਖਸ਼ਣੇ। ਬੇਅੰਤ ਸੰਗਤਾਂ ਨੇ ਹਾਜ਼ਰੀਆਂ ਭਰੀਆਂ, ਸਭ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ, ਸਰਬੱਤ ਸੰਗਤ ਦਾ ਭਲਾ ਕਰਨਾ ਜੀ। ਇਸ ਵਕਤ ਆਪ ਜੀ ਦੇ ਹਜ਼ੂਰ ਪਵਿੱਤਰ ਕੜਾਹ ਪ੍ਰਸ਼ਾਦੀ ਦੇਖ ਸਜ ਕੇ ਹਾਜ਼ਰ ਹੈ, ਦਰ ਪ੍ਰਵਾਨ ਹੋਵੇ। ਜੋ ਜੀ ਛਕੇ ਤੇਰਾ ਨਾਮ ਸਤਨਾਮ ਵਾਹਿਗੁਰੂ ਜਪੇ, ਕਰੋ ਕਿਰਪਾ ਹੁਕਮ ਪ੍ਰਵਾਨ ਬਖਸ਼ ਕੇ ਨਦਰੋ ਨਦਰ ਨਿਹਾਲ ਕਰੋ। ਜੋ ਜੀ ਆਪ ਜੀਆਂ ਦਰ ਆਵੇ ਸੋ ਰਾਜੀ ਜਾਵੇ, ਸੁੱਖ ਹੋਵੇ ਨਾਮ ਚਿਤਾਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਗਿਆ ਭਈ ਅਕਾਲ ਕੀ, ਸਭ ਸਿੱਖਣ ਕੋ ਹੁਕਮ ਹੈ। ਗੁਰੂ ਗ੍ਰੰਥ ਜੀ ਮਾਨਿਓ, ਜੋ ਪ੍ਰਭ ਕੋ ਮਿਲ ਗੋਚ ਹੈ, ਰਾਜ ਕਰੇਗਾ ਖਾਲਸਾ। ਵਾਰ ਹੋਏ ਸਭ ਮਿਲੇਂਗੇ, ਵਾਰ ਹੋਏ ਸਭ ਮਿਲੇਂਗੇ। ਬੋਲੇ ਸੋਨਿਆ, ਵਾਹਿਗੁਰੂ ਜੀ ਕਾ ਖਾਲਸਾ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ, ਸਤਨਾਮ ਵਾਹਿਗੁਰੂ ਸਾਹਿਬ ਜੀ। ਸੂਹੇ ਮਹੱਲਾ ਚੌਥਾ, ਜਿਨ ਕੈ ਅੰਤਰ ਵਸਿਆ ਮੇਰਾ ਹਰ ਹਰ, ਤਿਨਕੇ ਸਭ ਰੋਗ ਗਵਾਏ, ਤੇ ਮੁਕਤ ਭਏ ਜਿਨ ਹਰ ਨਾਮ ਧਿਆਇਆ, ਤਿਨ ਪਵਿੱਤ ਪਰਮ ਪਦ ਪਾਏ। ਮੇਰੇ ਰਾਮ ਹਰਜਨ ਅਰੋਗ ਭਏ, ਗੁਰ ਬਚਨੀ ਜਿਨ ਜਪਿਆ ਮੇਰਾ ਹਰ ਹਰ, ਤਿਨ ਕੈ ਹਉਮੈ ਰੋਗ ਗਏ। ਬ੍ਰਹਮਾ ਵਿਸ਼ਨ ਮਹਾਦੇਵ ਤਰੈ ਗੁਣ ਰੋਗੀ, ਵਿਜਾਉਮੇ ਕਾਰ ਕਮਾਈ, ਜਿਨ ਕੀਏ ਤਿਸੇ ਨਾ ਚੇਤੈ ਬਪੁੜੈ, ਹਰ ਗੁਰਮੁਖ ਸੋਜੀ ਪਾਈ। ਹਉਮੈ ਰੋਗ ਸਭ ਜਗਤ ਵਿਆਪਿਆ, ਤਿਨ ਕਉ ਜਨਮ ਮਰਨ ਦੁਖ ਭਾਰੀ।
ਗੁਰ ਪ੍ਰਸਾਦੀ ਕੋ ਵਿਰਲਾ ਛੂਟੈ ਤਿਸ ਜਨ ਕਾ ਹਉ ਬਲਹਾਰੀ ਜਿਨ ਸਿਟ ਸਾਜੀ ਸੋਈ ਅਰ ਜਾਣੈ ਤਾਂ ਰੂਪ ਅਪਾਰ ਨਾਨਕ ਆਪੈ ਵੇਖ ਹਰ ਬਿਗਸੈ ਗੁਰਮੁਖ ਬ੍ਰਹਮ ਵਿਚਾਰ ਜਿਨ ਸਿੱਧ ਸਾਜੀ ਸੋਈ ਅਰ ਜਾਣੈ ਤਾਕਾ ਰੂਪ ਅਪਾਰ ਨਾਨਕ ਆਪੈ ਵੇਖ ਹਰ ਬਿਗਸੈ ਗੁਰਮੁਖ ਬ੍ਰਹਮ ਵਿਚਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੱਲੋਂ ਸਰਦਾਰ ਭਜਨ ਸਿੰਘ ਜੋ ਮਾਤਾ ਜੀ ਸਪੁੱਤਰਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਿਰਮਲ ਸਿੰਘ ਜੀ ਜੋ ਬਾਬਾ ਜਨਨਦਾਸ ਜੀ ਦੇ ਮੁੱਖ ਸੇਵਾਦਾਰ ਹਨ ਪਹੁੰਚੇ ਹੋਏ ਨੇ ਇਹਨਾਂ ਦੇ ਬਹੁਤ ਧੰਨਵਾਦੀ ਹਾਂ ਮਹਾਂਪੁਰਸ਼ ਬਾਬਾ ਰਘਵੀਰ ਸਿੰਘ ਜੀ ਖਿਆਲੇ ਵਾਲੇ ਬਾਬਾ ਨੌ ਨਿਹਾਲ ਸਿੰਘ ਜੀ ਜੋ ਸ਼ਹੀਦ ਬਾਬਾ ਨੌ ਸਿੰਘ ਜੀ ਜਨਮ ਸਥਾਨ ਜੋ ਮੁੱਖ ਸੇਵਾਦਾਰ ਜੀਜੇ ਤੋਂ ਪਹੁੰਚੇ ਉਹਨਾਂ ਦੇ ਬਹੁਤ ਧੰਨਵਾਦੀ ਹਾਂ ਬਾਬਾ ਉਦੇ ਸਿੰਘ ਜੀ ਤਪ ਸਥਾਨ ਸ਼ਹੀਦ ਬਾਬਾ ਬਘੇਲ ਸਿੰਘ ਜੀ ਪਿੰਡ ਰਧੇਵਾਲੇ ਤੋਂ ਪਹੁੰਚੇ ਉਹਨਾਂ ਦੇ ਬਹੁਤ ਧੰਨਵਾਦੀ ਹਾਂ ਬਾਬਾ ਅਨੂਪ ਸਿੰਘ ਜੀ ਗਿਰੀ ਚੰਦ ਵਾਲੇ ਪਹੁੰਚੇ ਨੇ ਬਾਬਾ ਔਰ ਕਸ਼ਮੀਰ ਸਿੰਘ ਜੀ ਗੰਡੀ ਵਿੰਡ ਔਰ ਪਿੰਡਾਂ ਦੇ ਮੋਤਬਾਲ ਸਰਪੰਚ ਜੋ ਇਲਾਕੇ ਦੇ ਪਹੁੰਚੇ ਨੇ ਸਾਕ ਸੰਬੰਧੀ ਸੋ ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਆਪਣਾ ਕੀਮਤੀ ਟਾਈਮ ਕੱਢ ਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਪਿੱਤਰ ਗੋਦ ਵਿੱਚ ਸੱਜ ਰਹੇ ਗੁਰੂ ਰੂਪ ਖਾਲਸਾ ਜੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਜੋ ਸਰਬੱਤ ਸੰਗਤਾਂ ਨਗਰ ਨਿਵਾਸੀ ਇਲਾਕਾ ਨਿਵਾਸੀ ਸੋ ਪਿੰਡਾਂ ਦੇ ਮੋਹਤਬਾਰ ਸਰਪੰਚ ਮੈਂਬਰ ਦੂਰਾਂ ਤਰੀਕਿਆਂ ਤੋਂ ਸਾਕ ਸੰਬੰਧੀ ਸਰਬੱਤ ਸੰਗਤਾਂ ਨਗਰ ਨਿਵਾਸੀ ਬੜੀ ਸੋ ਪ੍ਰੇਮ ਦੇ ਨਾਲ ਸੰਗਤਾਂ ਨੇ ਸਵੇਰ ਤੋਂ ਹਾਜ਼ਰੀਆਂ ਭਰ ਕੇ ਜੋ ਮਾਤਾ ਮਹਿੰਦਰ ਕੌਰ ਜੀ ਦੇ ਅੰਤਿਮ ਅਰਦਾਸ ਦੇ ਵਿੱਚ ਸ਼ਾਮਿਲ ਹੋਏ ਨੇ ਸੋ ਬਹੁਤ ਬਹੁਤ ਸੰਗਤਾਂ ਦਾ ਧੰਨਵਾਦ ਹੈ ਸੋ ਸਾਡੇ ਕੋਲ ਬਹੁਤ ਹੀ ਸਿੱਖ ਪੰਥ ਦੇ ਸਤਿਕਾਰਤ ਹਸਤੀਆਂ ਵੀ ਮੌਜੂਦ ਨੇ ਸੋ ਪਹਿਲਾਂ ਵੀ ਸੰਤ ਮਹਾਂਪੁਰਸ਼ ਬਾਬਾ ਹਰਨਾਮ ਸਿੰਘ ਜੀ ਉਹ ਵੀ ਹਾਜ਼ਰੀ ਭਰ ਕੇ ਗਏ ਨੇ ਸਿੰਘ ਸਾਹਿਬ ਜੀ ਭਾਈ ਜਗਤਾਰ ਸਿੰਘ ਜੀ ਇਹਨਾਂ ਨੇ ਵੀ ਆਪ ਜੀ ਨੂੰ ਕਥਾ ਵਿਚਾਰ ਜਿਹੜੀ ਹੈ ਸ਼ਰਵਣ ਕਰਾਈ ਹੈ ਸੋ ਦਲਾਂ ਦੇ ਸੋ ਮੁਖੀ ਜਿਹੜੇ ਨੇ ਪੰਥ ਬਾਬਾ ਰਘਵੀਰ ਸਿੰਘ ਜੀ ਬਾਬਾ ਤ੍ਰਿਲੋਕ ਸਿੰਘ ਜੀ ਦੇ ਉਹਨਾਂ ਨੇ ਵੀ ਹਾਜ਼ਰੀਆਂ ਭਰੀਆਂ ਨੇ ਬਾਬਾ ਨੌ ਨਿਹਾਲ ਸਿੰਘ ਜੀ ਚੀਚੇ ਤੋਂ ਬਾਬਾ ਬਹੁਤ ਸਿੰਘ ਜੀ ਦੇ ਜੋ ਜਨਮ ਸਥਾਨ ਦੇ ਕਾਰ ਸੇਵਾ ਦੇ ਮੁਖੀ ਨੇ ਉਹ ਵੀ
ਪਹੁੰਚੇ ਨੇ। ਸੋ ਬਾਬਾ ਉਦੇ ਸਿੰਘ ਜੀ, ਸ਼ਹੀਦ ਬਾਬਾ ਉਦੇ ਸਿੰਘ ਜੀ ਦੇ ਤਪ ਅਸਥਾਨ ਪਿੰਡ ਲੱਦੇਵਾਲ ਤੋਂ ਉਹ ਵੀ ਪਹੁੰਚੇ ਨੇ। ਗੁਰਦੁਆਰਾ ਬਾਬਾ ਬੀਰੀ ਚੰਦ ਜੀ ਲਈਆ ਤੋਂ ਉਹਨਾਂ ਦੇ ਵੀ ਸੇਵਾਦਾਰ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਇਸ ਜੀਵਨ ਦੇ ਵਿੱਚ ਜੋ ਮਾਤਾ ਜੀ ਨੇ ਆਪਣੀ ਇੰਨੀ ਆਜੂ ਦੇ ਵਿੱਚ ਸਾਡਾ ਪਾਲਣ ਪੋਸ਼ਣ ਕਰਕੇ ਸਾਡੇ ਪਿਤਾ ਜੀ ਛੋਟੀ ਉਮਰ ਦੇ ਵਿੱਚ ਸੋ ਪਰਲੋਕ ਗਮਨ ਕਰ ਗਏ ਸਨ, ਸੋ ਉਹਨਾਂ ਦੀ ਬਦੌਲਤ ਹੀ ਉਹਨਾਂ ਨੇ ਸਾਡੀ ਬਹੁਤ ਲੰਮਾ ਸੇਵਾ ਜੀ ਕੀਤੀ ਹੈ। ਸੋ ਸਾਡੇ ਕੋਲ ਭਾਵੇਂ ਕਮੀਆਂ ਰਹਿ ਗਈਆਂ ਹੁਣ, ਕਿਉਂਕਿ ਪੂਰਾ ਬੰਦਾ ਕੋਈ ਸੇਵਾ ਨਹੀਂ ਕਰ ਸਕਦਾ, ਤਾਂ ਜਿੰਨੀ ਹੋ ਸਕੀ ਹੈ ਸੋ ਗੁਰੂ ਮਹਾਰਾਜ ਕਿਰਪਾ ਦੇ ਨਾਲ ਉਹਨਾਂ ਦੀ ਸੇਵਾ ਦੇ ਵਿੱਚ ਆਪਣਾ ਵੀ ਜੀਵਨ ਲਾਇਆ, ਉਹਨਾਂ ਜੋ ਸਿੱਖਿਆ ਸਾਨੂੰ ਦਿੱਤੀਆਂ ਨੇ ਸੋ ਉਹਨਾਂ ਦੀ ਅਸੀਂ ਗੁਰੂ ਮਹਾਰਾਜ ਕਿਰਪਾ ਦੇ ਨਾਲ ਸੋ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਵਰਤੋਂ ਕੀਤੀ ਹੈ। ਗੁਰੂ ਘਰ ਦੀ ਸੇਵਾ ਦੇ ਵਿੱਚ ਵੀ ਉਹਨਾਂ ਦਾ ਲਾਉਣ ਦਾ ਬੜਾ ਯੋਗਦਾਨ ਸੀ, ਕਿਉਂਕਿ ਉਹ ਛੋਟੇ ਹੁੰਦੇ ਸੀ ਅਤੇ ਉਦੋਂ ਗੁਰਦੁਆਰੇ ਕੋਈ ਗ੍ਰੰਥੀ ਨਹੀਂ ਹੁੰਦਾ, ਕਮਰਾ ਵੀ ਇੱਕੋ ਹੁੰਦਾ ਸੀ, ਅਤੇ ਉਹਨਾਂ ਨੇ ਕਹਿਣਾ ਕਿ ਜਾ ਕੇ ਉੱਥੇ ਮਹਾਰਾਜ ਦੀ ਸੇਵਾ ਕਰੋ, ਪ੍ਰਕਾਸ਼ ਕਰੋ। ਅਤੇ ਮੈਂ ਅਤੇ ਜਗਤਾਰ ਸਿੰਘ ਇੱਕ ਮੇਰੇ ਨਾਲ ਸਾਥੀ ਉਹ ਵੀ ਦੁਨੀਆ ਤੋਂ ਚਲੇ ਗਿਆ। ਸੋ ਉਸ ਸਮੇਂ ਦੇ ਵਿੱਚ ਗੁਰਬਾਣੀ ਪੜ੍ਹਨੀ, ਸਹਿਜ ਪਾਠ ਕਰਨੇ ਅਤੇ ਨਾਲ ਸੇਵਾ ਕਰਨੀ, ਕਦੀ ਗ੍ਰੰਥੀ ਆ ਨਗਰ ਨਿਵਾਸੀਆਂ ਨੇ ਰੱਖ ਲੈਣਾ, ਕਦੀ ਉਹ ਥੋੜ੍ਹਾ ਸਮਾਂ ਪਾ ਕੇ ਫਿਰ ਚਲੇ ਜਾਣਾ। ਪਰ ਜਦੋਂ ਦੀ ਸਰਗੁਰ ਸੱਚੇ ਪਾਤਸ਼ਾਹ ਨੇ ਬਖਸ਼ ਕੀਤੀ ਹੈ, ਸੋ ਉਹਨਾਂ ਦੀ ਇੱਕ ਸਿੱਖਿਆ ਸੀ ਕਿ ਗੁਰਦੁਆਰੇ ਦੇ ਵਿੱਚੋਂ ਕੋਈ ਪੈਸਾ ਨਹੀਂ ਲੈਣਾ। ਉਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ, ਸੋ ਜਿੰਨੇ ਵੀ ਉਸ ਸਮੇਂ ਦੇ ਉੱਤੇ ਥੋੜ੍ਹੇ ਪੈਸੇ ਵੀ ਹੋਣੇ ਅਤੇ ਗੁਰਦੁਆਰੇ ਸਾਹਿਬ ਜੋ ਚੀਜ਼ਾਂ ਚਾਹੀਦੀਆਂ ਹੁੰਦੀਆਂ ਸਨ, ਚਾਦਰਾਂ ਜਾਂ ਹੋਰ ਕੋਈ ਗੁਰੂ ਮਹਾਰਾਜ ਵਾਸਤੇ, ਉਹ ਲਿਆਂਦਾ ਜਾਂਦਾ ਸੀ। ਕਿ ਉਦੋਂ ਪੈਸਾ ਵੀ ਥੋੜ੍ਹਾ ਹੁੰਦਾ ਸੀ, ਉਹ ਦਸ ਦਸ ਪੈਸੇ ਜਦੋਂ ਕਿ ਮੱਥਾ ਆਪਾਂ ਟੇਕਦੇ ਹੁੰਦੇ ਸਾਂ ਪਤਾ ਹੀ ਹੈ, ਅਤੇ ਰੁਪਈਆ ਕਿਸੇ ਵਿਰਲੇ ਮਨੁੱਖੀ ਜਿਹੜੇ ਉਹ ਦਿੰਦੇ ਸੀ। ਸੋ ਇਸ ਕਰਕੇ ਉਦੋਂ ਤੋਂ ਹੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਕੀਤੀ ਹੈ ਕਿਰਪਾ, ਅਤੇ ਅੱਜ ਤੱਕ ਵੀ ਉਹਨਾਂ ਦੀ ਸਿੱਖਿਆ ਸੀ ਕਿ ਗੁਰੂ ਦੀ ਸੇਵਾ ਜਿਹੜੀ ਕਰਨੀ ਹੈ ਇਹ ਸਭ ਤੋਂ ਉੱਤਮ ਹੈ। ਸੋ ਉਹ ਵੀ ਬਾਣੀ ਦੇ ਨਾਲ, ਸ਼ਹੀਦਾਂ ਸਿੰਘਾਂ ਦੇ ਪਵਿੱਤਰ ਸਥਾਨਾਂ ਦੇ ਨਾਲ ਉਹਨਾਂ ਦੀ ਅੰਤਿਮ ਜਿਹੜੀ ਇੱਛਾ ਸੀ ਚਰਨਾਂ ਦੇ ਵਿੱਚ ਨਿਵਾਸ ਬਖਸ਼ ਕਰਨ, ਕਿਉਂਕਿ ਸਿਫਤਾਂ ਤਾਂ ਕੀਤੀਆਂ ਨਹੀਂ ਜਾ ਸਕਦੀਆਂ, ਕਿਉਂਕਿ ਹਮ ਅਵਗਣ ਭਰੇ ਇੱਕ ਗੁਣ ਨਾਹੀ, ਅੰਮ੍ਰਿਤ ਛਾਟ ਵਿਖੇ ਬਿਖਾਈ। ਸੋ ਗੁਰੂ ਮਹਾਰਾਜ ਦੀ ਜਿਹੜੀ ਰਹਿਤ ਮਰਿਆਦਾ ਦੇ ਵਿੱਚ ਅਸੀਂ ਅਨੇਕਾਂ ਹੀ ਗਲਤੀਆਂ ਕਰ ਸਕਦੇ ਹਾਂ, ਸੋ ਕੋਈ ਵੀ ਮਨੁੱਖ ਇਸ ਸੇਵਾ ਦੇ ਵਿੱਚ ਪੂਰਾ ਨਹੀਂ ਉਤਰ ਸਕਦਾ, ਪਰ ਗੁਰੂ ਮਹਾਰਾਜ ਕਿਰਪਾ ਕਰਨ ਅਤੇ ਫਿਰ ਆਪਣੀ ਸੇਵਾ ਆਪ ਕਰਾਏ, ਸੋ ਉਹੀ ਮਨੁੱਖ ਸੇਵਾ ਕਰ ਸਕਦਾ ਹੈ, ਹੋਰ ਕੋਈ ਮਨੁੱਖ ਸੇਵਾ ਨਹੀਂ ਕਰ ਸਕਦਾ। ਇਹ ਸਰਗੁਰ ਸੱਚੇ ਪਾਤਸ਼ਾਹ ਜੀ ਮਹਾਨ ਕਿਰਪਾ ਦੇ ਨਾਲ ਜਿਹੜੀਆਂ ਵੀ ਸੇਵਾਵਾਂ ਸਰਗੁਰ ਸੱਚੇ ਪਾਤਸ਼ਾਹ ਨੇ ਬਖਸ਼ ਕੀਤੀਆਂ ਨੇ, ਸੋ ਗੁਰੂ ਘਰ ਦੀਆਂ ਵੀ ਭਾਵੇਂ ਆਪਣਾ ਕੰਮ, ਕਿਉਂਕਿ ਆਪਣਾ ਕੰਮ ਤਾਂ ਵਿਅਰਥ ਹੀ ਹੈ, ਇਹ ਤਾਂ ਆਪਣੇ ਖਾਣ ਪੀਣ ਵਾਸਤੇ ਵਰਤਣ ਵਾਸਤੇ ਇੰਨਾ ਕੁ ਚਾਹੀਦਾ, ਇੰਨਾ ਕੁ ਅਕਾਲ ਪੁਰਖ ਵਾਹਿਗੁਰੂ ਉਹ ਦੇਈ ਜਾਂਦਾ, ਜਦੋਂ ਨਹੀਂ ਹੀ ਦਿੰਦਾ ਉਦੋਂ ਵੀ ਗੁਜ਼ਾਰਾ ਹੁੰਦਾ ਸੀ, ਅਤੇ ਜਦੋਂ ਹੁਣ ਉਹਨੇ ਬੇਨਤੀ ਵਸਤਾਂ ਦਿੱਤੀਆਂ ਨੇ ਅਤੇ ਹੁਣ ਤਾਂ ਕਮੀ ਨਹੀਂ ਮਹਾਰਾਜ ਨੇ ਕਿਸੇ ਕਿਸਮ ਦੀ ਛੱਡੀ, ਅਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਵੀ ਹੈ। ਸੋ ਸਰਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨਗੇ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ
ਨਗਰ ਨਿਵਾਸੀਆਂ ਵੱਲੋਂ ਬਾਹਰ ਆਈਆਂ ਸੰਗਤਾਂ ਦਾ, ਸਿੰਘ ਸਾਹਿਬਾਂ ਦਾ, ਸੋ ਸੰਤਾਂ ਮਹਾਂਪੁਰਸ਼ਾਂ ਦਾ ਅਸੀਂ ਬਹੁਤ ਬਹੁਤ ਰਿਹਾ ਹੈ ਜਿਨ੍ਹਾਂ ਨੇ ਇਸ ਸਮੇਂ 'ਤੇ ਹਾਜ਼ਰੀਆਂ ਭਰ ਕੇ ਸੋ ਇਸ ਦੁੱਖ ਦੀ ਘੜੀ ਦੇ ਵਿੱਚ ਸੰਗਤਾਂ ਸ਼ਾਮਿਲ ਹੋਈਆਂ ਨੇ। ਸਾਡੇ ਹੋਰ ਵੀ ਅਨੇਕਾਂ ਸੋ ਸੰਤ ਮਹਾਂਪੁਰਸ਼ ਨੇ ਪਿੰਡ ਦੇ ਵੀ ਨੇ, ਉਹ ਵੀ ਆਪਣੇ ਨਗਰ ਦੇ ਵਿੱਚ ਪਹੁੰਚ ਕੇ ਉਹਨਾਂ ਨੇ ਵੀ ਹਾਜ਼ਰੀ ਭਰੀ ਹੈ। ਸੋ ਉਹਨਾਂ ਦੇ ਬਹੁਤ ਬਹੁਤ ਅਸੀਂ ਧੰਨਵਾਦੀ ਹਾਂ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਗੁਰੂ ਕੇ ਲੰਗਰ ਜਿਹੜੇ ਨੇ ਉਹ ਤਿਆਰ ਨੇ, ਪੰਗਤਾਂ ਦੇ ਵਿੱਚ ਸੰਗਤਾਂ ਨੇ ਪ੍ਰਸ਼ਾਦਾ ਜਿਹੜਾ ਉਹ ਸੇਵਾਦਾਰਾਂ ਨੇ ਛਕਾਉਣਾ ਹੈ ਅਤੇ ਪ੍ਰੇਮ ਦੇ ਨਾਲ ਛਕੇ ਅਤੇ ਫਿਰ ਸੰਗਤਾਂ ਘਰਾਂ ਨੂੰ ਜਾਣ। ਸੋ ਸੰਤਾਂ ਮਹਾਂਪੁਰਸ਼ਾਂ ਨੂੰ ਸਰੋਪਾ ਦੀ ਬਖਸ਼ ਜਿਹੜੀ ਉਹ ਵੀ ਵਾਹਿਗੁਰੂ ਜੀ ਕੀ ਫਤਿਹ। ਬਹੁਤ